जस टीवी देख रहे हो तुसी, मैं केपी सिंह टू द पॉइंट में सब का स्वागत करदा। पंजाब नूं गरंटी चाहिए है कि पंजाब की माली हालत सुधरे, पंजाब जिहड़ा पहलां वाला पंजाब हुंदा सी उह पंजाब वापस आवे। हुण नवें पंजाब दे नारे लगते पे आ, पर पंजाब जिहड़ा खुशहाल हुंदा सी उहदी खुशहाली किवें वापस आऊगी, सवाल यह है। तो इस दे विचाले गरंटी दित्ती जा रही है, गरंटी उह दित्ती जा रही है जिहदे विच बिजली यूनिट तुहानूं माफ़ कीते जाणगे, जिहदे विच तुहानूं रुजगार दित्ता जाऊगा, तुहाडे फॉर्म भराए जा रहे, रजिस्ट्रेशन करवाई जा रही है, 1000 रुपया 18 साल तो उपर दीआं महिलावां नूं दित्ता जाऊगा, 2000 रुपया डबल करके दित्ता जाऊगा BPL परिवारां नाल जिहड़ियां संबंधित औरतां हैगियां। इस तरह के कई फ्रीबीज़ वाले सवाल तुहाडे अगे खड़े होए आ। इस दे विचाले सियासत ते हो रही है, एक दूजे नूं कहा जा रहा कि तुसीं बेवकूफ़ बना रहे हो लोकां नूं, पंजाब की माली हालत ठीक नहीं हैगी, इहो जिहे सवाल भी पुछे जा रहे हैं। पर पता नहीं तुहाडा मूड किधर हैगा, क्योंकि वोटर का मूड है वह तय करता कि इस पॉलिटिक्स नूं वैलकम करना जां इस नूं डिनाइल मोड में लैके जाना हैगा। असीं इक्को सवाल पुछांगे, लोगों को मूर्ख कौन बना रहा? हम हजार हजार रुपए हर महीने देंगे, 2000 रुपया महीना वो खाते जाए। पहला बयान सुन लीए, उस तो बाद अगे वधदे। मैंने अभी थोड़े दिन पहले ऐलान करा, मैंने कहा कि 18 साल से ऊपर की हर महिला को, हर बेटी को, हर बहन को, हर माँ को हम हजार हजार रुपए हर महीने देंगे। अगर एक घर में तीन बहनें हैं तो तीनों को हजार हजार मिलेंगे। अगर एक घर में तीन बहनें हैं, एक माँ है, एक बीवी है, तो पांचों को हजार हजार रुपए हर महीने मिलेंगे। ये मेरे को बहुत गालियां दे रहे हैं जब से मैंने ऐलान करा। आज मैं आपसे पूछना चाहता हूं, देना चाहिए नहीं देना चाहिए? एक तो असी 13 नुकाती प्रोग्राम दे रही, जेडे नीले कार्ड परिवार है जिन्हां दे कट्टे गए तो पहले महीने बना देंगे, पर जेडे परिवार कार्ड होणगे उन्हां दी जिहड़ी औरत है, घर चलाउण वाली औरत है, असी सोचिया उहनूं सब तो वड्डी लोड़ हुंदी है, इस करके 2000 रुपया महीना उहदे खाते जाया करूगा। बड़ा सवाल इस डिबेट के लिए असं यह पुछांगे, माली संकट च घिरे पंजाब नूं मुफ्त खोरी वाली सियासत किधर लैके जाएगी? इस सवाल पर बहस होगी, पैनल जिहड़ा साडे नाल उहनां तुहाडा तारफ कराउणे ते उस तों बाद डिबेट शुरू करते हैं। अर्शप्रीत सिंह खड़ियाल कांग्रेस स्पोक्सपर्सन है, वकील है, तो इन्हां दी धिर है जिहड़ी उह अखीर ते आ के बहुत वड्डी अनाउंसमेंट्स करदी पई है, उहनां ते सवाल उठते हैं, तो पर 72 दिन रिपोर्ट कार्ड दे के कहिंदे असीं बहुत कुछ करांगे, हजे समां पिया साडे कोल। खड़ियाल साहब तुहाडा बहुत स्वागत है। परमवीर सिंह इह वी वकील ने, आम आदमी पार्टी दे स्पोक्सपर्सन ने, तो इन्ह की पार्टी कहती है कि भ्रष्टाचार खत्म करके असी ये फ्री बीज दे रहे हैं, इन्हें विच गलत की हैगा? जे सियासतदान लै सकते हैं तो लोग क्यों नहीं लै सकते गे, इना तर्क हैगा। परमवीर सिंह तुहाडा बहुत स्वागत है। सरबजीत झिंजर श्रोमणी अकाली दल के बुला रहे हैं, इन्हों की धिर ने बहुत सवाल चुके हैं कांग्रेस सरकार से, कांग्रेस के नुमाइंदियां से, कि इन्होंने लोगों को झूठ बोल बोल के सत्ता पर कब्जा किया। हुण ये कहिंदे आ कि जे 1000 रुपया आम आदमी पार्टी देवेगी, 2000 BPL दे औरतों को असी देवे, तो फ्री यूनिट है जी बिजली है उनके बाबत ही गल की जा रही है। झिंजर साहब तुहाडा बहुत स्वागत है। डॉक्टर राजीव खोसला इकोनमिस्ट ने, तो इन्हों तजर्बा बालग हो गया, तकरीबन 18 साल हो गए इन्हों इस खेत्र के, अर्थचारे बारे चंगी तरह जानते हैं, तो पंजाब का माली संकट की कहता है, ये जड़े सहूलत देने की कोशिश की जा रही है, जोड़े ऐलान किए जा रहे हैं, उन्हों का सच की हैगा? डॉक्टर राजीव खोसला आपके पद्धर से सूँ समझाने की कोशिश करेंगे। मिस्टर खोसला तुहाडा बहुत स्वागत है। सब तो पहला सवाल खड़ियाल साहब तुहानू करना चाहूँगा। खड़ियाल साहब, तुहाडे लीडर कहिंदे आ सिद्धू साहब लोगों नू मूर्ख ना बनाओ, मूर्ख कौन बना रहा सर, आम आदमी पार्टी बना रही है या कांग्रेस सरकार बना रही है? मिस्टर खड़ियाल देखो डेफिनेटली कोशिश करे, बिकॉज़ वो कहने एक्शन एक थोड़ी जी की कमिंग बैक टू द पॉइंट, इन्होंने दिल्ली दे विच एक भी औरत नू 1000 रुपया महीना पहली गल तो दिता नहीं, ना ही ये दे सकते हैं। दूजी गल, इन्हों का एक पैटर्न देखो तुसी, जेड़े बंदे दिल्ली दे वादे नहीं पूरे कर सके, डिस्पाइट सो मेनी इयर्स, केजरीवाल साहब हुण तां 3 टाइम मुख्यमंत्री रह चुके हैं, ते पहले टर्म तो पहला वादा कीता सीगा कि असी लोग जाम लेके आवांगे, लोग जाम कित्थे है, किते नहीं हैगा। इन्होंने कहा सी असी यमुना साफ कर दांगे, ओ साफ तां की होनी सी, ओ होर भी गंदी हो चुकी है। क्या सीगा ਨੂੰ ਗ੍ਰੀਨ ਬਣਾਵਾਂਗੇ ਤੇ ਪੋਲੂਸ਼ਨ ਖਤਮ ਕਰ ਦਾਂਗੇ, ਤੇ ਆਪਾਂ ਨੇ ਸਾਹਮਣੇ ਦੇਖਿਆ ਕਿ ਉਹ ਗੈਸ ਚੈਂਬਰ ਦੇ ਵਿੱਚ ਇੱਕ ਤਬਦੀਲ ਹੋ ਗਿਆ। ਕੇਜਰੀਵਾਲ ਸਾਹਿਬ 4.5 ਸਾਲ ਪੰਜਾਬ ਵੱਲ ਮੂੰਹ ਨਹੀਂ ਕਰਦੇ, ਇਹਨਾਂ ਦੇ 9 MLA ਛੱਡ ਕੇ ਇਹਨਾਂ ਨੂੰ ਕਾਂਗਰਸ ਦੇ ਵਿੱਚ ਆਉਣ ਦਾ ਇੱਕ ਬਹੁਤ ਵੱਡਾ ਕਾਰਨ ਹੈ। ਉਹ ਪਾਰਟੀ ਨਾ ਤਾਂ ਡਿਲੀਵਰ ਕਰਦੀ ਹੈ, ਨਾ ਇਹਨਾਂ ਕੋਲ ਤੱਥ ਹੈਗੇ ਹੈ,
200 यूनिट गरीबां नूं फ्रीडम फाइटर्स नूं किसानां नूं फ्री है केजरीवाल साहब ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ ਬਿਜਲੀ ਬਾਰੇ ਉਹ ਤਾਂ 1700 ਕਰੋੜ ਦੀ ਲੱਗਿਆ ਸਾਡਾ ਹਜੇ ਸਾਡਾ ਓਨਲੀ 17% ਦਿੰਦੇ ਆ ਜਿਹੜੇ ਪੰਜਾਬ ਸਰਕਾਰ ਮੀਟਰ ਕਰਦੇ ਦੂਜਾ ਉੱਥੇ ਇਹ ਕਹਿੰਦੇ ਸੀ ਅਸੀਂ ਬਹੁਤ ਕੰਪਨਸੇਸ਼ਨ ਦਿੱਤੀ ਕਿਸਾਨਾਂ ਨੂੰ ਬਹੁਤ ਕੰਪਨਸੇਸ਼ਨ ਦਿੱਤੀ ਜਿਨ੍ਹਾਂ ਦੇ ਆਪਣਾ ਫਸਲ ਖਰਾਬ ਹੋਈ ਮੈਂ ਇਹਨਾਂ ਨੂੰ ਪੁੱਛਣਾ ਚਾਹਣਾ ਉੱਥੇ 0.6% ਤਾਂ ਤੁਹਾਡੀ ਜ਼ਮੀਨ ਹੈ ਸਾਰੀ ਦਿੱਲੀ ਦੇ ਵਿੱਚ ਤੁਸੀਂ ਗੱਲਾਂ ਵੱਡੀਆਂ ਵੱਡੀਆਂ ਕਰਦੇ ਹੋ ਇਹ ਇੱਕ ਪ੍ਰੋਪਗੈਂਡਾ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਚਲੋ ਮੈਂ ਵਾਪਸ ਆ ਰਿਹਾ ਮਿਸਟਰ ਖੜਿਆਲ ਵਾਪਸ ਆ ਰਿਹਾ ਪਰਮਵੀਰ ਪਹਿਲਾਂ ਤਾਂ ਆਪਣੀ ਗੱਡੀ ਰੋਕ ਲਓ ਜੀ ਕਿਰਪਾ ਕਰਕੇ ਗੱਡੀ ਰੁਕੂਗੀ ਤਾਂ ਹੀ ਗੱਡੀ ਦੀ ਗੱਲ ਹੋ ਸਕੂਗੀ ਕਿ ਪੰਜਾਬ ਦੀ ਗੱਡੀ ਕਿਵੇਂ ਤੁਰੂਗੀ ਪਰਮਵੀਰ ਸਿੰਘ ਜੀ ਸਰ ਸਵਾਲ ਸਿੱਧਾ ਹੈ ਤੁਸੀਂ ਫ੍ਰੀ ਬੀਜ ਵਾਲੀ ਪੋਲਿਟਿਕਸ ਲੈ ਕੇ ਆਏ ਹੋ ਅਤੇ ਇਸ ਪੋਲਿਟਿਕਸ ਪੰਜਾਬ ਦਾ ਬੇੜਾ ਗਰਕ ਕਰੂਗੀ ਪਰਮਵੀਰ ਸਿੰਘ ਪੰਜਾਬ ਦੀ ਇਕਾਨਮੀ ਅਤੇ ਦਿੱਲੀ ਦੀ ਇਕਾਨਮੀ ਨੂੰ ਕੰਪੇਅਰ ਨਹੀਂ ਕੀਤਾ ਜਾ ਸਕਦਾ ਕਿਵੇਂ ਜੀ ਇੱਕ ਗੱਲ ਬੜੀ ਸਿੱਧੇ ਤੌਰ ਤੇ ਸਮਝਣ ਵਾਲੀ ਗੱਲ ਹੈ ਜਿਹਨੂੰ ਅੱਜ ਆਪਾਂ ਨਾਮ ਦੇ ਰਹੇ ਹਾਂ ਫ੍ਰੀ ਬੀਜ ਦੀ ਪੋਲਿਟਿਕਸ ਇਹ ਸਿਆਸੀ ਰੰਗਤ ਜ਼ਰੂਰ ਹੈ ਸਾਡੀ ਪੋਲਿਟਿਕਸ ਦੀ ਪਰ ਇਹ ਅਸਲੀ ਮਾਡਲ ਸਾਡਾ ਜਿਹੜੀ ਸੋਸ਼ਲ ਸਿਕਿਉਰਿਟੀ ਦਾ ਮਾਡਲ ਹੈ ਕਾਰਨ ਕੀ ਹੈ ਦਿੱਲੀ ਚ ਚਾਹੇ ਮਹਿਲਾਵਾਂ ਨੂੰ ਟਰੈਵਲਿੰਗ ਮੁਫਤ ਹੈ ਚਾਹੇ ਦਿੱਲੀ ਚ ਹੋਰ ਤਰ੍ਹਾਂ ਦੀਆਂ ਸੇਵ ਸੁਵਿਧਾਵਾਂ ਮੁਫਤ ਨੇ ਚਾਹੇ ਦਿੱਲੀ ਚ ਐਜੂਕੇਸ਼ਨ ਹੈ ਕਾਰਨ ਕੀ ਹੈ ਬੁਖਲਾਹਟ ਹੈ ਇਹਨਾਂ ਟ੍ਰੈਡੀਸ਼ਨਲ ਪਾਰਟੀਜ਼ ਦੇ ਵਿੱਚ ਕਿਉਂਕਿ ਇਹਨਾਂ ਨੇ ਸਿਰਫ ਇਹੋ ਜਿਹੇ ਲੋਕਾਂ ਨੂੰ ਵਾਅਦੇ ਕਰ ਕਰਕੇ ਹਰੇਕ 5 ਸਾਲ ਦੇ ਵਕਫੇ ਤੇ ਕਿ ਅਸੀਂ ਫਲਾਣਾ ਧਮਕਾ ਫ੍ਰੀ ਕਰ ਦਿਆਂਗੇ ਅਸੀਂ ਇਹ ਦੇ ਦਾਂਗੇ ਐਜੂਕੇਸ਼ਨ ਚ ਚਲੋ ਪਰਮਵੀਰ ਹਾਂ ਪਰਮਵੀਰ ਗੱਡੀ ਰੋਕ ਲਓ ਤਾਂ ਜ਼ਿਆਦਾ ਬਿਹਤਰ ਹੈ ਜ਼ਿਆਦਾ ਵਧੀਆ ਤਰੀਕੇ ਨਾਲ ਗੱਲ ਆਊਗੀ ਤੁਹਾਡੀ ਗੱਲ ਕੱਟੀ ਜਾਣੀ ਹੈ ਜੀ ਮੈਂ ਰੋਕ ਰਿਹਾ ਜੀ ਉਹ ਹਾਈਵੇ ਤੇ ਹੈ ਨਾ ਜੀ ਤਾਂ ਦੇਖ ਕੇ ਰੁਕਣੀ ਪੈਣੀ ਹੈ ਮੈਂ ਰੋਕ ਲਈ ਕਰੀ ਤਾਂ ਉਹ ਕਾਰਨ ਕੀ ਆ ਸਾਡਾ ਸਿੱਧਾ ਸਿੱਧਾ ਕਾਰਨ ਇਹ ਹੈ ਜਿਹੜੀਆਂ ਮੂਲ ਸੁਵਿਧਾਵਾਂ ਲੋਕਾਂ ਨੂੰ ਚਾਹੀਦੀਆਂ ਨੇ ਅਸੀਂ ਉਹ ਉਹਨਾਂ ਨੂੰ ਮੁਫਤ ਦੇਣਾ ਚਾਹੁੰਦੇ ਆ ਜਿਹੜਾ ਉਹਨਾਂ ਦਾ ਭਾਰਤੀ ਨਾਗਰਿਕ ਹੁੰਦੇ ਨਹੀਂ ਮੈਨੂੰ ਪਰਮਵੀਰ ਇੱਕ ਚੀਜ਼ ਦੱਸੋ ਤੁਸੀਂ 1000 ਰੁਪਏ ਔਰਤ ਨੂੰ ਦੇ ਕੇ ਔਰਤ ਦਾ ਕੀ ਹੋਊਗਾ ਦੱਸੋ ਮੈਨੂੰ ਕੀ ਕਰੂਗੀ ਉਹ 1000 ਰੁਪਏ ਨਾਲ ਸਰ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਇਹ ਉਹਨਾਂ ਲੋਕਾਂ ਲਈ ਇਹ ਉਸ ਔਰਤ ਲਈ ਜਿਹੜੀ ਆਪਣਾ ਘਰ ਚਲਾ ਰਹੀ ਆ ਜਿਨ੍ਹਾਂ ਦੇ 5 ਜੀ ਨੇ ਜਿਹੜੀ ਆਪਣੇ ਘਰ ਵਾਲੇ ਨੂੰ ਸਵੇਰੇ ਕਹਿੰਦੀ ਆ ਵੀ 3 ਜਵਾਕਾਂ ਨੂੰ ਰੋਟੀ ਖਵਾਉਣ ਲਈ ਕੁਛ ਨਹੀਂ ਸ਼ਾਮ ਨੂੰ ਆਉਂਦਾ ਹੈ ਕੁਛ ਲੈ ਕੇ ਆਈ ਤੇ ਉਹਦਾ ਘਰ ਵਾਲਾ ਕਹਿੰਦਾ ਵੀ ਕਿਤੋਂ ਜਾਂ ਤਾਂ ਲੈ ਦੇ ਕੇ ਸਾਰ ਲੈ ਜਾਂ ਪਿਆਜ਼ ਭੁੰਨ ਕੇ ਜਵਾਕਾਂ ਨੂੰ ਰੋਟੀ ਖਵਾ ਦੇ ਤੇ ਉਹਨਾਂ ਪਰਿਵਾਰਾਂ ਨੂੰ ਪੁੱਛੋ ਉਹਨਾਂ ਲਈ 1000 ਰੁਪਏ ਦਾ ਕੀ ਮੁੱਲ ਹੈ ਜਿਨ੍ਹਾਂ ਕੋਲੇ ਅੱਧਾ ਕਿਲੋ ਦੁੱਧ ਲੈ ਕੇ ਸਵੇਰੇ ਚਾਹ ਪੀਣ ਦੀ ਕਪੈਸਿਟੀ ਨਹੀਂ ਉਹਨਾਂ ਨੂੰ ਪੁੱਛੋ ਇਹਦਾ ਕੀ ਮੁੱਲ ਹੈ ਜਿਨ੍ਹਾਂ ਕੋਲੇ ਅੱਧਾ ਕਿਲੋ ਅਸੀਂ ਇੱਥੇ ਕੋਈ ਟ੍ਰਾਂਸਪੋਰਟ ਮਾਫੀਆ ਨਹੀਂ ਚਲਾਉਣਾ ਕੋਈ ਰੇਤ ਮਾਫੀਆ ਨਹੀਂ ਚਲਾਉਣਾ ਕੋਈ ਐਜੂਕੇਸ਼ਨ ਮਾਫੀਆ ਨਹੀਂ ਚਲਾਉਣਾ ਕੋਈ ਕੇਬਲ ਮਾਫੀਆ ਨਹੀਂ ਚਲਾਉਣਾ ਲੋਕਾਂ ਨੂੰ ਐਕਸਚੈਕਰ ਬਣਾ ਕੇ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਦੇ ਵਿੱਚ ਲੋਕਾਂ ਨੂੰ ਇਨਵੋਲਵ ਕਰਾਂਗੇ ਟ੍ਰਾਂਸਪੋਰਟ ਇਨਵੋਲਵ ਕਰਾਂਗੇ ਤੁਹਾਨੂੰ ਯਾਦ ਹੋਣਾ BA ਸਕੀਮ ਚੱਲਦੀ ਹੁੰਦੀ ਸੀਗੀ ਕਿਲੋਮੀਟਰ ਸਕੀਮ ਟ੍ਰਾਂਸਪੋਰਟ ਦੀ ਉਹਨੂੰ ਤਹਿਸ ਨਹਿਸ ਕਰਕੇ ਪ੍ਰਾਈਵੇਟ ਕੰਪਨੀਆਂ ਜਿਹੜੀਆਂ ਵੱਡਿਆ ਵੱਡਿਆ ਨੇਤਾਵਾਂ ਦੀ ਉਹਨਾਂ ਨੇ ਹੜਪ ਕਰ ਲਿਆ ਟ੍ਰਾਂਸਪੋਰਟ ਨੂੰ ਸੋ ਏਦਾਂ ਦੇ ਅਸੀਂ ਜਿਹੜੇ BA ਪਾਸ ਲੋਕ ਨੇ ਜਾਂ ਹੋਰ ਦਿੱਕਤਾਂ ਚ ਪੰਜਾਬੀ ਕਿਹੜੀ ਪਾਲਿਸੀ ਤੇ ਮੋਹਰ ਲਾਉਣਗੇ ਸਵਾਲ ਤਾਂ ਪੰਜਾਬੀਆਂ ਦਾ ਤੁਹਾਨੂੰ ਭੁਖਾਰੀ ਬਣਾਉਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ ਆਪਦੇ ਆਪ ਨੂੰ ਸਵਾਲ ਪੁੱਛਿਓ ਤੁਹਾਨੂੰ ਜੇ ਬੈਠੇ ਬਿਠਾਏ ਪੈਸੇ ਮਿਲ ਰਹੇ ਆ ਇਹਦਾ ਮਤਲਬ ਕੁਛ ਤਾਂ ਹੈ ਜਿਹੜੀ ਸਰਕਾਰ ਜਾਂ ਜਿਹੜੀ ਸਿਆਸਤ ਤੁਹਾਨੂੰ ਪੈਸੇ ਦਊਗੀ ਉਹ ਫ੍ਰੀ ਵਿੱਚ ਕੁਛ ਨਹੀਂ ਦਿੰਦੀ ਹੁੰਦੀ ਇਹ ਗੱਲ ਵੀ ਯਾਦ ਰੱਖਿਓ ਤੁਹਾਨੂੰ ਹੌਲੀ ਹੌਲੀ ਸਮਝ ਆ ਜਾਊਗਾ ਵਾਪਸ ਆ ਰਿਹਾ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਮਾਲੀ ਸੰਕਟ 'ਚ ਘਿਰੇ ਪੰਜਾਬ ਨੂੰ ਮੁਫਤ ਖੋਰੀ ਵਾਲੀ ਸਿਆਸਤ ਕਿੱਧਰ ਲੈ ਕੇ ਜਾਵੇਗੀ ਇਹਦਾ ਰੋਡ ਮੈਪ ਕੀ ਹੈਗਾ ਬੇਸਿਕਲੀ ਸਵਾਲ ਇਹ ਹੈਗਾ ਸਰਬਜੀਤ ਚਿੰਜਰ ਉਹ 1000 ਦੇਣਗੇ ਤੁਸੀਂ ਡਬਲ ਕਰਕੇ ਦਿਓਗੇ ਇਹ ਕਿਹੋ ਜਿਹੀ ਸਿਆਸਤ 'ਚ ਪੈ ਗਏ ਹੈ ਤੁਸੀਂ ਨਾਲ ਤਰਕ ਦੇ ਰਹੇ ਹੋ BPL ਪਰਿਵਾਰਾਂ ਨੂੰ ਦੇਵਾਂਗੇ ਇੰਨਾ ਕੀ ਫਰਕ ਹੈ ਬਸ ਚਿੰਜਰ ਸਾਹਿਬ ਕੇਪੀ ਜੀ ਪਹਿਲਾਂ ਪਹਿਲੀ ਗੱਲ ਤਾਂ ਇਹ ਹੈ ਵੀ ਸ਼੍ਰੋਮਣੀ ਅਕਾਲੀ ਦਲ ਨੇ 100 ਸਾਲ ਜਿਹੜੇ ਆ ਪਾਰਟੀ ਦੇ ਪੂਰੇ ਕਰ ਲਏ ਨੇ ਤੇ ਸ਼੍ਰੋਮਣੀ ਅਕਾਲੀ ਦਲ ਜੋ ਜੋ ਕਹਿੰਦੀ ਸੀ ਉਹ ਸ਼੍ਰੋਮਣੀ ਅਕਾਲੀ ਦਲ ਨੇ ਕਰਿਆ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਤੇ ਪੰਜਾਬੀਆਂ ਦੀ ਪਾਰਟੀ ਆ
हसी मजाक च कह देंगे विरोधी कई बार गल फड़ लेंगे ने गल लै जा पर ट्रकां दी कसर भी कोई नहीं केपी जी कसर भी कोई नहीं जिहड़े हिसाब नाल 10 साल पंजाब दी डिवेलपमेंट की सड़कां दा जाल बिछाया डिवेलपमेंट की ਪਿੰਡਾਂ ਦੇ ਸਰਪੰਚ ਪੰਚਾਇਤਾਂ ਨੂੰ ਕਰੋੜਾਂ ਰੁਪਏ ਦਿੱਤੇ ਨੇ ਕਦੇ ਇਤਿਹਾਸ ਹੋਏ ਨਹੀਂ ਤੇ ਆਮ ਆਦਮੀ ਪਾਰਟੀ ਜਿਹੜੇ 1000 ਰੁਪਏ ਕੇਪੀ ਜੀ ਸੁਣਿਓ ਜਿਹੜੀ ਆਮ ਆਦਮੀ ਪਾਰਟੀ 1000 ਰੁਪਏ ਸਾਡੀ ਪੰਜਾਬ ਦੀ ਬੀਬੀਆਂ ਨੂੰ ਪੈਣਾਂ ਨੂੰ ਦੇਣ ਨੂੰ ਫਿਰਦੀ ਆ ਕਿਉਂਕਿ ਇਹਨਾਂ ਦੀ ਸਰਕਾਰ ਤਾਂ ਆਉਣੀ ਨਹੀਂ ਪਿਛਲੀ ਵਾਰੀ ਇਹਨਾਂ ਦੇਖੋ ਇਹਨਾਂ ਨੇ ਪੰਜਾਬ ਲਈ ਕੀ ਕਰਨਾ ਪੰਜਾਬ ਨੂੰ ਕਰਪਸ਼ਨ ਰੈਡ ਕਿੱਥੋਂ ਬਚਾਉਣਾ ਇਹ ਤੇ ਇਹਨਾਂ ਦੇ ਲੀਡਰ ਪਾਸ ਫਸੇ ਹੋਏ ਨੇ ਪਿਛਲੀ ਵਾਰੀ ਬ੍ਰਿਗੇਡ ਚੰਦਰ ਸਾਹਿਬ 1 ਮਿੰਟ ਚੰਦਰ ਸਾਹਿਬ ਆਪਾਂ ਸਿੱਧਾ ਆਮ ਆਦਮੀ ਪਾਰਟੀ ਚਲੇ ਜਾਂਦੇ ਸਰ ਆਪਾਂ ਆਮ ਆਦਮੀ ਪਾਰਟੀ ਤੇ ਐਲੀਗੇਸ਼ਨ ਲਾਉਣ ਲਈ ਬੈਠੇ ਆ ਸਰ ਉਤੀ ਬਾਹਰ ਵੀ ਲਾਉਂਦੇ ਹੋ ਸਰ ਮੇਰੇ ਸਵਾਲ ਤਾਂ ਲੈ ਲਓ ਚੰਦਰ ਸਾਹਿਬ ਮੈਂ ਲੋਕਾਂ ਦੇ ਸਵਾਲ ਲੈ ਰਿਹਾ ਚੰਦਰ ਸਾਹਿਬ ਮੈਨੂੰ ਇਹ ਦੱਸੋ ਮਨਪ੍ਰੀਤ ਸਿੰਘ ਬਾਦਲ ਤੁਹਾਡੇ ਨਾਲ ਵੀ ਰਹੇ ਆ ਕਾਂਗਰਸ ਸਰਕਾਰ ਨਾਲ ਵੀ ਆ ਉਹ ਮਨਪ੍ਰੀਤ ਬਾਦਲ ਦੀ ਨੀਤੀ 'ਚ ਖਾਮੀ ਆ ਕੋਈ ਜਾਂ ਮਨਪ੍ਰੀਤ ਬਾਦਲ ਨੂੰ ਸਬਸਿਡੀ ਆ ਜਿਹੜਾ ਸ਼ਬਦ ਹੈ ਉਹ ਸਮਝ ਨਹੀਂ ਆਉਂਦਾਗਾ ਚੰਦਰ ਸਾਹਿਬ ਮਨਪ੍ਰੀਤ ਸਿੰਘ ਇਹ ਤਾਂ ਸਮਝਾ ਦਿਓ ਨਾ ਪੰਜਾਬ ਦੀ ਜਿਹੜੀ ਇਕਨੋਮੀ ਪਾਲਿਸੀ ਆ ਉਹ ਮਨਪ੍ਰੀਤ ਬਾਦਲ ਦੇ ਹੱਥ ਹੈ ਕਿ ਨਹੀਂ ਕੇਪੀ ਜੀ ਅਸੀਂ ਤਾਂ ਸ਼ੁਕਰ ਮਨਾਇਆ ਵੀ ਮਨਪ੍ਰੀਤ ਸਿੰਘ ਬਾਦਲ ਸਾਡਾ ਖੜਾ ਛੱਡ ਕੇ ਕਾਂਗਰਸ ਚਲੇ ਗਏ ਕਿਉਂਕਿ ਬੜਾ ਖੁਸ਼ਕ ਬੰਦਾ ਮਨਪ੍ਰੀਤ ਸਿੰਘ ਬਾਦਲ ਉਹ ਤਾਂ ਹਮੇਸ਼ਾ ਰੋਂਦਾ ਹੀ ਰਹਿੰਦਾ ਖਜ਼ਾਨਾ ਖਾਲੀ ਖਜ਼ਾਨਾ ਖਾਲੀ ਹਮੇਸ਼ਾ ਹੀ ਉਸ ਬੰਦੇ ਦੇ ਮਨਪ੍ਰੀਤ ਸਿੰਘ ਬਾਦਲ ਦੇ ਖਜ਼ਾਨਾ ਮੰਤਰੀ ਦੇ ਮੂੰਹ ਤੋਂ ਕਦੇ ਤਾਂ ਮੈਂ ਸੁਣਿਆ ਹੀ ਨਹੀਂ ਵੀ ਖਜ਼ਾਨਾ ਭਰਿਆ ਹੋਵੇ ਚਲੋ ਚੰਦਰ ਸਾਹਿਬ ਮੈਨੂੰ ਤੁਹਾਡੀ ਗੱਲ ਬਹੁਤ ਵਧੀਆ ਲੱਗੀ ਚੰਦਰ ਸਾਹਿਬ ਅੱਜ ਆਪਣਾ ਜਿਹੜਾ ਵਿਸ਼ਾ ਉਹ ਆਮ ਆਦਮੀ ਪਾਰਟੀ ਦੇ ਐਲਾਨਾਂ ਤੇ ਆ ਨਹੀਂ ਆਮ ਆਦਮੀ ਪਾਰਟੀ ਦਾ ਵਿਸ਼ਾ ਨਹੀਂ ਹੈਗਾ ਸਰ ਇੱਕ ਜਿਵੇਂ ਅਬਦਾਲੀ ਪੰਜਾਬ ਚੰਦਰ ਸਾਹਿਬ ਮੇਰਾ ਆਮ ਆਦਮੀ ਪਾਰਟੀ ਵਿਸ਼ਾ ਨਹੀਂ ਹੈਗਾ ਮੇਰਾ ਆਰਥਿਕ ਵਿਸ਼ਾ ਸਰ ਅਰਥਚਾਰੇ ਦਾ ਪੰਜਾਬ ਦੀ ਮਾਲੀ ਸੰਕਟ ਦਾ ਸਰ ਮੈਂ ਉਹਦੀ ਗੱਲ ਕਰਦਾ ਪਿਆ ਤੁਸੀਂ ਕਹਿ ਰਹੇ ਪੰਜਾਬ ਦਾ ਖਜ਼ਾਨਾ ਖਾਲੀ ਨਹੀਂ ਹੈਗਾ ਮਨਪ੍ਰੀਤ ਬਾਦਲ ਤਾਂ ਐਵੇਂ ਰੋਂਦੇ ਰਹਿੰਦੇ ਫਿਰ ਲਟਾਓ ਸਰ 2000 ਛੱਡ ਕੇ 20000 ਰੁਪਇਆ ਦਿਓ ਤੁਸੀਂ ਮੈਂ ਆ ਰਿਹਾ 1 ਮਿੰਟ ਡਾਕਟਰ ਰਾਜੀਵ ਖੋਸਲਾ ਡਾਕਟਰ ਰਾਜੀਵ ਖੋਸਲਾ ਮੈਨੂੰ ਇਹ ਇਕਨੋਮਿਕ ਸਮਝਾਓ ਸਰ ਜਿਹੜੀ ਮੈਨੂੰ ਸਮਝ ਨਹੀਂ ਆ ਰਹੀਗੀ ਸਾਨੂੰ ਇਹ ਦੱਸਿਆ ਜਾਂਦਾ ਹੈ ਕਿ ਪੰਜਾਬ ਸਿਰ 3 ਲੱਖ ਕਰੋੜ ਤੋਂ ਉੱਪਰ ਦਾ ਕਰਜ਼ਾ ਇਸ ਤੋਂ ਵੀ ਵੱਧ ਜਾਣਾ ਪੰਜਾਬ ਵਿੱਚ ਇੱਕ ਜਵਾਕ ਜੰਮਦਾ ਜਿਹੜਾ ਨਵ ਜੰਮਾ ਜਵਾਕ ਹੈ ਉਹਦਾ ਉਹ ਕਰਜ਼ੇ ਦੀ ਪੰਡ ਲੈ ਕੇ ਜੰਮਦਾ ਖੋਸਲਾ ਸਾਹਿਬ ਇਹ ਕਹਿੰਦੇ 1000 ਰੁਪਏ ਲੈ ਲਓ 2000 ਰੁਪਏ ਲੈ ਲਓ ਇਹ ਕਰੀ ਕੀ ਜਾਂਦੇ ਖੋਸਲਾ ਸਾਹਿਬ ਰੋਟੀ ਇਹਨਾਂ ਨੇ ਰੁਜ਼ਗਾਰ ਦੇ ਜ਼ਰੀਏ ਨਹੀਂ ਦੇਣੀ ਐ ਦੇਣੀ ਹੈ ਤੁਹਾਡੀ ਗੱਲ ਬਿਲਕੁਲ ਠੀਕ ਹੈ ਜੀ ਪੰਜਾਬ ਦੇ ਉੱਤੇ ਕਰਜ਼ਿਆਂ ਦੀ ਪੰਡ ਜਿਹੜੀ ਹੈ ਲਗਾਤਾਰ ਵੱਧਦੀ ਜਾ ਰਹੀ ਹੈ ਜਦੋਂ ਅਸੀਂ 2016 ਦੀ ਗੱਲ ਕਰਦੇ ਹਾਂ ਜਦੋਂ ਅਕਾਲੀ ਸਰਕਾਰ ਪੰਜਾਬ ਨੂੰ ਛੱਡ ਕੇ ਗਈ ਸੀ ਉਸ ਵੇਲੇ ਕਰਜ਼ਾ ਜਿਹੜਾ ਸੀ 1,82,000 ਕਰੋੜ ਦਾ ਸੀ ਅੱਜ ਜਿਹੜਾ ਪੰਜਾਬ ਦੇ ਉੱਤੇ ਕਰਜ਼ਾ ਹੈ ਉਹ 2,73,000 ਕਰੋੜ ਹੈ ਤੇ ਜਿਹੜਾ ਮਾਰਚ ਤੱਕ ਆਉਣ ਵਾਲੇ ਮਾਰਚ 2022 ਤੱਕ 2,82,000 ਕਰੋੜ ਤੱਕ ਪਹੁੰਚਣ ਦੀ ਉਮੀਦ ਹੈ ਹੁਣ ਜਿਹੜੀ ਗੱਲ ਇਹ ਹੋ ਰਹੀ ਹੈ ਫ੍ਰੀਬੀਜ਼ ਦੀ ਜਿਹੜੀ ਗੱਲ ਕਰ ਰਹੇ ਹਾਂ ਵੀ 1,000 ਰੁਪਇਆ ਆਏਗਾ ਜਾਂ 2,000 ਰੁਪਇਆ ਦੇਣਗੇ ਬੀਬੀਆਂ ਨੂੰ ਇਹਦਾ ਅਲਟੀਮੇਟਲੀ ਜਿਹੜਾ ਹੈ ਇਹਦਾ ਬੋਝ ਜਿਹੜਾ ਹੈ ਐਕਸਚੈਕਰ ਦੇ ਉੱਤੇ ਪੈਣਾ ਖਜ਼ਾਨੇ ਦੇ ਉੱਤੇ ਪੈਣਾ ਭਾਵੇਂ ਉਹ ਅਕਾਲੀ ਦਲ ਜਿਹੜੀ ਹੈ ਪਾਰਟੀ ਉਹ ਗੱਲ ਕਰ ਲਵੇ ਭਾਵੇਂ ਉਹ ਆਮ ਆਦਮੀ ਪਾਰਟੀ ਗੱਲ ਕਰ ਲਵੇ ਮੋਟੇ ਤੌਰ ਤੇ ਜੇ ਅਸੀਂ ਇਹਦਾ ਅੰਦਾਜ਼ਾ ਲਾ ਕੇ ਚੱਲਦੇ ਹਾਂ ਵੀ ਇਹਦਾ ਖਰਚੇ ਦਾ ਖਜ਼ਾਨੇ ਤੇ ਭਾਰ ਕਿੰਨਾ ਪੈਂਦਾ ਤਾਂ 1,000 ਰੁਪਇਆ ਜਿਹੜਾ ਹਰ ਮਹੀਨੇ ਦੀ ਗੱਲ ਹੋ ਰਹੀ ਹੈ ਇਹ ਜੇ ਅਸੀਂ 2019 ਦੀਆਂ ਚੋਣਾਂ ਦੇਖੀਏ ਤਾਂ ਪੰਜਾਬ ਦੇ ਵਿੱਚੋਂ ਤਕਰੀਬਨ 96 ਲੱਖ ਔਰਤਾਂ ਨੇ 18 ਸਾਲ ਤੋਂ ਉਮਰ ਦੀ ਜਿਹੜੀ ਬੀਬੀਆਂ ਸੀ ਉਹਨਾਂ ਨੇ ਜਾਂ ਬੱਚੀਆਂ ਸੀ ਉਹਨਾਂ ਨੇ ਵੋਟ ਪਾਈ ਸੀ ਹੁਣ ਜੇ ਅਸੀਂ ਮੋਟੇ ਜਿਹੇ ਤੌਰ ਤੇ ਇਸ ਫਿਗਰ ਨੂੰ ਲੈ ਕੇ ਚੱਲਦੇ ਹਾਂ ਤਾਂ ਇਹ 1 ਕਰੋੜ ਬਣਦੀ ਹੈ ਜੇ 1,000 ਰੁਪਇਆ ਦਿੰਦੇ ਹਾਂ 1 ਕਰੋੜ ਬੀਬੀਆਂ ਨੂੰ ਤਾਂ 12 ਮਹੀਨਿਆਂ ਦੇ ਲਈ ਜਦੋਂ ਅਸੀਂ ਇਹਨੂੰ ਲਾ ਲੈਂਦੇ ਤਾਂ 12,000 ਕਰੋੜ ਰੁਪਈਏ ਦਾ ਐਡੀਸ਼ਨਲ ਜਿਹੜਾ ਬਰਡਨ ਹੈ ਆਮ ਆਦਮੀ ਪਾਰਟੀ ਪਾਉਣ ਲੱਗੀ ਹੈ ਹੁਣ ਮੈਂ ਗੱਲ ਕਰਦਾ ਸ਼੍ਰੋਮਣੀ ਅਕਾਲੀ ਦਲ ਦੀ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਜੀ ਅਸੀਂ 2,000 ਰੁਪਈਏ ਜਿਹੜੇ ਬਲੂ ਕਾਰਡ ਹੋਲਡਰਸ ਨੇ ਉਹਨਾਂ ਨੂੰ ਦੇਵਾਂਗੇ ਬਿਲੋ ਪਾਵਰਟੀ ਲਾਈਨ ਰਾਸ਼ਨ ਕਾਰਡ ਵਾਲੇ ਉਹਨਾਂ ਨੂੰ ਦੇਵਾਂਗੇ ਇਹਦਾ ਜਿਹੜਾ ਤਕਰੀਬਨ ਜਿਹੜਾ ਇਹਦਾ ਮੈਂ ਜਿਹੜਾ ਇਹਦਾ ਵਿਸ਼ਲੇਸ਼ਣ ਕਰ ਰਿਹਾ ਸੀ 40 ਲੱਖ ਇੱਦਾਂ ਦੀਆਂ ਫੈਮਿਲੀਜ਼ ਹੈਗੀਆਂ ਨੇ ਪੰਜਾਬ ਦੇ ਵਿੱਚ ਤੇ ਇਹਦਾ 2,000 ਰੁਪਈਏ ਦੇ ਹਿਸਾਬ ਦੇ ਨਾਲ 800 ਕਰੋੜ ਰੁਪਈਆ ਮਹੀਨਾ ਔਰ ਸਾਲਾਨਾ ਜਿਹੜਾ ਹੈ 9,600 ਕਰੋੜ ਰੁਪਈਆ ਮੋਟੇ ਤੌਰ ਤੇ 10,000 ਕਰੋੜ ਰੁਪਈਆ ਉਹ 12,000 ਕਰੋੜ ਦੀ ਜਿਹੜਾ ਕਰਜ਼ਾ ਉਹ ਪੰਜਾਬ ਤੇ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਅਕਾਲੀ ਦਲ ਜਿਹੜਾ ਹੈ ਇਹ 10,000 ਕਰੋੜ ਰੁਪਈਆ ਦੇਣ ਦੀ
दोनों या तिने धिर ने अज तक यह गल नहीं की भी लोगों नू अपने पैरों पर खड़ा करांगे, कोई इंपलॉयमेंट स्कीम जनरेट करांगे, कोई रेवेन्यू जनरेशन का कोई एक काम करांगे, उहदी बारे कोई गल नहीं की। नहीं, ये साढ़े खजाने दे विच इन्नी क स्पेस हैगी है कि असी ये वंड सकते हैं, दे सकते हैं? बिल्कुल, खजाने के उत्ते साडे स्पेस नहीं है। जिहड़ा असी पुराना जिहड़ा करजा लिता होया, मैं थोड़े ध्यान दे विच लैके आना चाहना, हर एक रुपया जो साडे कोल आउंदा है चाहे वह असी सेंटर तो लैने या आप अर्जित करते हैं लोगों से टैक्सा ला के, वो चो भी पैसे पुराने करजे के वास्ते जाते, साढ़े को 80 पैसे रह जाते, वो असी तनखाह भी देनी है, वो असी इनवैसटमेंट भी करनी है, नवा निवेश भी करना, वो नौकरियां भी करनी, वेलफेयर स्कीम भी चलानी है। चलो मैं एक छोटा जहा ब्रेक लैके वापस आऊँगा, बाकी मेहमान को फिर जाऊँगा। पंजाब मुफ्तखोरी वाली सियासत है, पंजाब को किधर लैके जाएगी? साड़ा सवाल यही है, मूल सवाल यही है, मुद्दों तो भटकाने की कोशिश तो नहीं की जा रही। सिद्धू साहब कहते हैं लोगों को मूर्ख ना बनाओ, सवाल यही है मूर्ख बना कौन रहा है मौजूदा धिर जां जिहड़ियां इस पूरे मुद्दे से सियासत करदे ने? 2022 का दंगल है जिहड़ा वो सजाया होया ते उस सजे हुए दंगल के विचाले सवाल ये किए जा रहे हैं, तुहानूं आ मुफ्त देवांगे आ मुफ्त देवांगे, रोड मैप की है? वापस आ रहे एक और फिर थोड़ा स्वागत करते हैं। वड्डा सवाल असीं पुछ रहे हैं, माली संकट च घिरे पंजाब नूं मुफ्तखोरी वाली सियासत किधर लैके जाएगी? परमवीर सिंह, दिल्ली नूं पंजाब नाल कंपेयर किया जा सकता है आर्थिक पक्षों? नहीं, बिल्कुल नहीं किया जा सकता। दिल्ली का मॉडल अलग तरीके दे नाल चलदा, पंजाब का मॉडल बिल्कुल अलग है। मैं खोसला साहब तुहाडे कोल आ रहा, मैं खोसला साहब, मैं परमवीर तो सवाल ले रहा सी। परमवीर सिंह, अच्छा सॉरी, चंद्र साहब प्लीज, चंद्र साहब डिस्टर्ब ना करो प्लीज। हाँ राजा वड़ेंग कहते मिलना मैं दिल्ली सरकार, वक्त क्यों नहीं दिता राजा वड़ेंग? चलो ठीक है, अर्शवी खड़ियाल, राजा वड़ेंग जिहड़ियां गल्लां कह रहे इन्होंने ट्रांसपोर्ट माफिया जिक्र किया, अर्शवी खड़ियाल इस तो पहला सरकार सुती रही है, खजाने चूना लगता रहा? नहीं देखो,
ਕੇਪੀ ਜੀ ਹਰੇਕ ਦਾ ਨਾ ਆਪਦਾ ਸਟਾਈਲ ਆਫ ਵਰਕਿੰਗ ਹੁੰਦਾ ਹੈ, ਕੋਈ ਜ਼ਿਆਦਾ ਐਫੀਸ਼ੀਐਂਟ ਹੁੰਦਾ ਹੈ, ਕੋਈ ਘੱਟ ਐਫੀਸ਼ੀਐਂਟ ਹੁੰਦਾ ਹੈ। ਵੜਿੰਗ ਸਾਹਿਬ ਮੋਸਟ ਡੈਫੀਨੇਟਲੀ ਯੂ ਨੋ ਹੀ ਹੈਜ਼ ਕਮ ਔਨ ਮੈਰਿਟ, ਤੇ ਉਹ ਮਿਹਨਤੀ ਜ਼ਿਆਦਾ ਨੇ, ਐਫੀਸ਼ੀਐਂਟ ਜ਼ਿਆਦਾ ਨਹੀਂ, ਹੀ ਹੈਜ਼ ਬੀਨ ਏਬਲ ਟੂ ਪਰਫਾਰਮ। ਹਾਊਏਵਰ ਕਮਿੰਗ ਬੈਕ ਟੂ ਦ ਮੇਨ ਟੌਪਿਕ, ਦੇਖੋ ਇੱਕ ਚੀਜ਼ ਇਹਨਾਂ ਨੇ ਗੱਲ ਕੀਤੀ ਕਿ ਪਿਆਜ਼ ਭੁੰਨ ਕੇ ਖਵਾ ਦਿੰਦੇ ਆ ਆਪਣਾ ਔਰਤਾਂ ਘਰੇ ਬੱਚਿਆਂ ਨੂੰ, ਤਾਂ ਕਿ ਤਾਂ ਕਰਕੇ ਅਸੀਂ ਦੇਣਾ ਚਾਹੁੰਦੇ ਹਾਂ ਪੈਸਾ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਦਿੱਲੀ ਦੀ ਇੱਕ ਵੀ ਔਰਤ ਨੂੰ ਤੁਸੀਂ ਪੈਸਾ ਦਿੱਤਾ, ਉਹਨਾਂ ਦੇ ਘਰਾਂ ਦੀ ਤੁਹਾਨੂੰ ਕੋਈ ਪਰਵਾਹ ਨਹੀਂ, ਜਿਨ੍ਹਾਂ ਦੇ ਪੁੱਤ ਬੇਚਾਰੇ ਭੁੱਖੇ ਜਾਂਦੇ ਕੰਮ ਤੇ, ਜਿਨ੍ਹਾਂ ਦੇ ਘਰ ਨਹੀਂ ਚੱਲਦੇ ਉਹਨਾਂ ਦੇ ਘਰ ਚੂਲਾ ਨਹੀਂ ਚੱਲਦਾ, ਤੁਸੀਂ ਉਹਨਾਂ ਦੀ ਫਿਕਰ ਕੀਤੀ ਕਦੇ? ਦੂਜੀ ਗੱਲ ਮੈਂ ਇਹਨਾਂ ਨੂੰ ਇੱਕ ਸਿੰਪਲ ਜੀ ਚੀਜ਼ ਪੁੱਛਣਾ ਚਾਹੁੰਦਾ ਕਿ ਇੱਕ ਤੁਹਾਡਾ ਪੈਟਰਨ ਹੈ, ਡੈਲੀ ਕਾਂਸਟੇਬਲ ਦੀ ਵਾਈਫ ਸੀ ਜਿਹੜਾ ਪਹਿਲਾਂ ਸ਼ਹੀਦ ਹੋਇਆ ਸੀਗਾ, ਉਹਨੂੰ 1 ਕਰੋੜ ਰੁਪਏ ਦਾ ਵਾਅਦਾ ਕੀਤਾ ਸੀਗਾ ਐਕਸ ਗ੍ਰਾਸ਼ੀਆ ਕੰਪਨਸੇਸ਼ਨ ਦੇਵਾਂਗੇ, ਅੱਜ ਤੱਕ ਨਹੀਂ ਦਿੱਤੀ। ਦੂਜਾ ਕੀ ਦੱਸੋ ਮੈਂ ਗਲਤ ਕਹਿ ਰਿਹਾ ਕਿ ਦਿੱਲੀ ਹਾਈ ਕੋਰਟ ਨੇ ਤੁਹਾਨੂੰ ਝਿੜਕ ਲਈ, ਤੁਹਾਨੂੰ ਫਟਕਾਰ ਲਈ, ਡਾਂਟਿਆ ਕਿ ਜਿਹੜੇ ਤੁਸੀਂ ਵਾਅਦੇ ਕਰਦੇ ਹੋ ਐਨਫੋਰਸੇਬਲ ਨੇ, ਤੁਹਾਨੂੰ ਉਹਦਾ ਦੇਣ ਦੇਣਾ ਪੈਣਾ, ਤੇ ਨਾਲੇ ਤੁਹਾਨੂੰ ਕਿਹਾ ਕਿ ਜਿਹੜੇ ਤੁਸੀਂ ਟੈਨੈਂਟਸ ਨੂੰ ਵਾਅਦਾ ਕੀਤਾ ਨਾ ਕਿ ਅਸੀਂ ਟੈਰਿਫ ਦਿਆ ਕਰਾਂਗੇ ਫ੍ਰੀ ਦੇ ਵਿੱਚ, ਉਹ ਟੈਰਿਫ ਤਾਂ ਤੁਹਾਡੇ ਤੋਂ ਦਿੱਤਾ ਨਹੀਂ ਗਿਆ, ਤੁਸੀਂ 1000 ਰੁਪਏ ਕਿੱਥੋਂ ਦੇ ਦੋਗੇ? ਤੀਜਾ ਮੈਂ ਕਿਉਂ ਕਹਿੰਦਾ ਐਕਸ਼ਨਸ ਆਰ ਲਾਊਡਰ ਦੈਨ ਵਰਡਸ, ਕਿ ਵੀ ਜੀ ਬਸ ਕੰਕਲੂਡ ਕਰ ਰਿਹਾ, ਮੈਂ ਕਿਉਂ ਕਹਿੰਦਾ ਐਕਸ਼ਨਸ ਆਰ ਲਾਊਡਰ ਦੈਨ ਵਰਡਸ। ਦੇਖੋ ਇੱਕ ਚੀਜ਼ ਕਿ ਪੰਜਾਬ ਦਾ ਡੈਟ ਹੈ 3 ਲੱਖ ਕਰੋੜ ਰੁਪਏ ਦਾ, ਇਹ ਜਿਹੜੀ ਚੀਜ਼ ਕਹਿ ਰਹੇ ਹੈ ਉਹ ਫੀਜ਼ੀਬਲ ਹੀ ਨਹੀਂ ਹੈਗੀ। ਚਲੋ ਬਿਕੋਜ਼ ਨਹੀਂ, ਖੜਿਆਲ ਸਾਹਿਬ ਤੁਸੀਂ ਐਗਜ਼ਾਮਪਲ ਦਿਓ ਨਾ, ਖੜਿਆਲ ਸਾਹਿਬ ਇਹਨਾਂ ਨੂੰ ਐਗਜ਼ਾਮਪਲ ਦਿਓ, ਮੈਂ ਐਗਜ਼ਾਮਪਲ ਯਾਦ ਕਰਾ ਦਿੰਦਾ ਖੜਿਆਲ ਸਾਹਿਬ, ਮੈਂ ਐਗਜ਼ਾਮਪਲ ਯਾਦ ਕਰਾ ਦਿੰਦਾ। ਤੁਸੀਂ ਇਹ ਕਹੋ ਨਾ ਕਿ 2500 ਰੁਪਇਆ ਬੇਰੁਜ਼ਗਾਰੀ ਭੱਤਾ ਅਸੀਂ ਦੇਣਾ ਸੀ, ਅਸੀਂ ਤਾਂ ਦੇ ਨਹੀਂ ਸਕੇਗੇ, ਜਿਨ੍ਹਾਂ ਦੀ ਗਿਣਤੀ ਘੱਟ ਹੈਗੀ ਹੈ, ਤੁਸੀਂ ਸਾਰਿਆਂ ਨੂੰ ਕਿਵੇਂ ਦੇ ਦੋਗੇ? ਇਹ ਇਸ ਤਰ੍ਹਾਂ ਐਗਜ਼ਾਮਪਲ ਦਿਓ ਇਹਨਾਂ ਨੂੰ ਖੜਿਆਲ ਸਾਹਿਬ। ਨੰਬਰ 1 ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਪਹਿਲੀ ਗੱਲ ਤਾਂ ਪਲੀਜ਼ ਗੈਟ ਯੋਰ ਫੈਕਟਸ ਸਟ੍ਰੇਟ, ਚਾਹੇ ਵੇਵਰ ਹੋਵੇ, ਚਾਹੇ ਉਹ ਆਪਣਾ ਲੋਕਾਂ ਦੀ ਸ਼ਗਨ ਸਕੀਮ ਹੋਵੇ, ਜਿਹੜੀ ਮਰਜ਼ੀ ਕੰਸਟਰਕਸ਼ਨ ਵਰਕਰਸ ਦੀ ਆਪਣਾ ਪੈਨਸ਼ਨ ਹੋਵੇ, ਕੰਸਟਰਕਸ਼ਨ ਇਹਨਾਂ ਦੇ ਵਰਕਰਸ ਦੇ ਸੈਲਰੀਜ਼ ਹੋਵੇ, ਹਰੇਕ ਚੀਜ਼ ਦੇ ਵਿੱਚ ਇਨਕਰੀਜ਼ ਕੀਤਾ ਗਿਆ, ਦੇਰ ਇਜ਼ ਨੋ ਡਾਊਟ ਅਬਾਊਟ ਦੈਟ। ਲੇਕਿਨ ਮੈਂ ਜਿਹੜੀ ਗੱਲ ਕਰਨਾ ਚਾਹੁੰਦਾ ਉਹ ਪਰਮਵੀਰ ਇਹੋ ਜੀ ਬਹਿਸ ਅਸੀਂ ਨਹੀਂ ਚਾਹੁੰਦੇ, ਪਰਮਵੀਰ ਨਹੀਂ ਪਲੀਜ਼, ਪਰਮਵੀਰ ਏਦਾਂ ਨਹੀਂ ਚੱਲੂਗਾ, ਪਰਮਵੀਰ ਏਦਾਂ ਨਹੀਂ ਚੱਲੂਗਾ, ਮੈਂ ਆਪਣੇ ਆਪ ਆਜੂਗਾ ਸਰ, ਮੈਨੂੰ ਪਤਾ ਕਿੱਥੇ ਆਉਣਾ। ਇੱਕ ਮਿੰਟ ਮਿਸਟਰ ਜਿੰਜਰ, ਮਿਸਟਰ ਖੜਿਆਲ ਤੁਹਾਡੀ ਗੱਲ ਪੂਰੀ ਹੋ ਗਈ, ਪਲੀਜ਼ ਇੱਕ ਮਿੰਟ ਰੁਕ ਜਾਓ ਮਿਸਟਰ ਜਿੰਜਰ। ਹਾਂ ਕੀ ਕਹਿਣਾ ਅਪੋਰਚੁਨਿਟੀਜ਼ ਹੋਣ, ਲੋਕਾਂ ਕੋਲੇ ਰੋਜ਼ਗਾਰ ਹੋਵੇ, ਆਪਦੇ ਲਈ ਕਮਾ ਸਕਣ, ਇਹ ਚੀਜ਼ ਇਹਨਾਂ ਨੂੰ ਕਰਨੀ ਚਾਹੀਦੀ ਹੈ। ਬਹੁਤ ਗਲਤ ਪ੍ਰੈਸੀਡੈਂਟ ਸੈੱਟ ਕਰੇ। ਲਾਸਟ ਪਰ ਨਾਟ ਦ ਲੀਸਟ, 2 ਸਵਾਲ ਹੈ ਆਮ ਆਦਮੀ ਪਾਰਟੀ ਨੂੰ ਕਿ ਜੈਤ ਕੀ ਫੇਰ ਹਾਰ ਗਏ, 4.5 ਸਾਲ ਕੇਜਰੀਵਾਲ ਸਾਹਿਬ ਨੇ ਫੇਰ ਨਹੀਂ ਮੂੰਹ ਭਰਨਾ, ਤੇ ਆਪਣਾ ਸ਼੍ਰੋਮਣੀ ਅਕਾਲੀ ਦਲ ਨੂੰ ਕਿ ਤੁਹਾਡੇ ਜਿਹੜੇ ਆਪਣਾ ਵੱਡੇ ਬਾਦਲ ਸਾਹਿਬ ਹੈ, ਸਾਨੂੰ ਪਤਾ ਪਚਰੇ ਡਾਉਂਦੇ ਆ ਉਹ, ਸੁਖਬੀਰ ਬਾਦਲ ਸਾਹਿਬ ਵੀ ਪੈਸੇ ਦੇ ਐਕਸਚੇਕਰ ਦੇ ਪਚਰੇ ਡਾਉਂਦੇ, ਤੇ ਐਤਕੀ ਫੇਰ ਤੁਸੀਂ ਆ ਕੇ ਪਾਣੀ ਬੱਸਾਂ ਚਲਾਓਗੇ ਜਾਂ ਨਹੀਂ ਚਲਾਓਗੇ? ਚਲੋ ਹਾਂ ਮਿਸਟਰ ਜਿੰਜਰ ਬੋਲੋ। ਪਹਿਲਾਂ ਮੈਂ ਖੜਿਆਲ ਸਾਹਿਬ ਦੇ ਜਵਾਬ ਦੇ ਦੇਣਾ। ਖੜਿਆਲ ਸਾਹਿਬ, ਤੁਸੀਂ ਜੋ ਕਿਹਾ ਉਹ ਨਹੀਂ ਕੀਤਾ 5 ਸਾਲ ਦੇ ਵਿੱਚ, ਤੇ ਅਸੀਂ ਜੋ ਕਿਹਾ ਉਹ ਹਰ ਇੱਕ ਗੱਲ ਨੂੰ ਪੂਰਾ ਕੀਤਾ। ਤੁਸੀਂ ਪਹਿਲਾਂ ਇਹ ਦੱਸੋ ਵੀ ਤੁਸੀਂ ਜਿਹੜਾ ਭੱਤਾ ਦੇਣਾ ਸੀ ਉਹ ਦਿੱਤਾ ਨਹੀਂ ਦਿੱਤਾ, ਤੁਸੀਂ ਨੌਕਰੀਆਂ ਦੇਣੇ ਸੀ ਘਰ ਘਰ ਦਿੱਤੀਆਂ ਨਹੀਂ ਦਿੱਤੀਆਂ, ਕਿੱਡੇ ਬੜੇ ਝੂਠ ਖੜਿਆਲ ਸਾਹਿਬ ਤੁਹਾਡੀ ਪਾਰਟੀ ਨੇ ਬੋਲ ਕੇ ਸਰਕਾਰ ਬਣਾਈ, ਤੇ ਅੱਜ ਤੁਸੀਂ ਦੇਖ ਹੀ ਰਹੇ ਹੋ ਵੀ ਅਸੀਂ ਮੱਝਾਂ ਚੋ ਲੈਣੇ ਆ, ਅਸੀਂ ਟੀਕੇ ਲਾ ਲੈਣੇ ਆ, ਅਸੀਂ ਗੁੜ ਕੱਢ ਲੈਣੇ ਆ, ਹੁਣ ਲੋਕ ਪੰਜਾਬ ਦੇ ਇਹ ਗੱਲਾਂ ਸੁਣ ਕੇ ਵੋਟ ਲਾਉਣਗੇ, ਮੈਂ ਬੀਨ ਵਜਾ ਲੈਣਾ। ਇਹ ਖੜਿਆਲ ਸਾਹਿਬ ਤੁਹਾਡੇ ਮੁੱਖ ਮੰਤਰੀ ਕੱਟ ਕੀ ਰਹੇ ਨੇ, ਇਹ ਨੌਟੰਕੀ ਕੀ ਚੱਲ ਰਹੀ ਆ, ਤਰ੍ਹਾਂ ਤਰ੍ਹਾਂ ਦੇ ਜੋਕ ਨੇ ਜਿਹੜੇ ਤੁਹਾਡੇ ਮੁੱਖ ਮੰਤਰੀ ਤੁਹਾਡੇ ਪ੍ਰਧਾਨ ਜੀ ਬਣ ਰਹੇ ਨੇ, ਜਿਹੜਾ ਸਤਿਆਨਾਸ਼ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ ਸੀ, ਇੱਕ ਵਾਰ ਪੰਜਾਬ ਦੇ ਲੋਕਾਂ ਨੂੰ ਤੁਸੀਂ 20 ਦਿਨ ਬੜਾ ਸੀਸਾ ਦਿਖਾਇਆ, ਇਹ ਪਤਾ ਨੀ ਤੁਸੀਂ ਪੰਜਾਬ ਚੰਜਰ ਸਾਹਿਬ ਤੁਸੀਂ ਜਿਹੜੀ ਗੱਲ ਕਰ ਰਹੇ ਚੰਜਰ ਸਾਹਿਬ, ਅੱਜ ਇਸ ਮੰਚ ਤੇ ਇੱਕ ਪ੍ਰੋਮਿਸ ਤਾਂ ਕਰ ਜੋ, ਵੈਸੇ ਸਿਆਸਤ ਦੇ ਵਿੱਚ ਪ੍ਰੋਮਿਸ ਪੱਕੇ ਨਹੀਂ ਹੁੰਦੇ ਗੇ, ਤੁਸੀਂ ਇਹ ਕਹਿ ਜੋ ਕੈਪਟਨ ਅਮਰਿੰਦਰ ਸਿੰਘ ਨੇ ਨਾਸ ਕੀਤਾ ਪੰਜਾਬ ਦਾ, ਤੁਸੀਂ ਕੈਪਟਨ ਅਮਰਿੰਦਰ ਸਿੰਘ ਨਾਲ ਕਦੇ ਸਮਝੌਤਾ ਨਹੀਂ ਕਰੋਗੇ, ਨਾ ਪੋਸਟ ਲਾਈਨਸ ਕਰੋਗੇ, ਕਹੋਗੇ ਗੱਲ ਇਹ? ਬਿਲਕੁਲ ਵੀ ਕੇਪੀ ਜੀ, ਕੈਪਟਨ ਅਮਰਿੰਦਰ ਸਿੰਘ ਨਾਲ ਕਿਸੇ ਵੀ ਕੀਮਤ ਤੇ ਕੋਈ ਸਮਝੌਤਾ ਨਹੀਂ ਹੋ ਸਕਦਾ, ਕਿਸੇ ਵੀ ਕੀਮਤ ਤੇ। ਠੀਕ ਹੈ ਡਾਕਟਰ ਰਜੀਵ ਖੋਸਲਾ, ਪਰ ਕੇਪੀ ਜੀ ਮੈਨੂੰ ਆਪਣੀ ਗੱਲ ਪੂਰੀ ਕਰਨ ਦਿਓ, ਮੇਰੀ ਬੇਨਤੀ ਹੈ, ਮੈਨੂੰ ਪਹਿਲਾਂ ਤੁਸੀਂ ਟਾਈਮ ਕੱਢ ਦਿਓ, ਬੋਲੋ ਮੇਰੇ ਤੋਂ ਸ਼ਿਕਾਇਤ ਸਾਰਿਆਂ ਨੂੰ ਰਹਿਣੀ, ਬੋਲੋ ਕੇਪੀ ਵਾਲ ਸਾਹਿਬ। ਦੇਖੋ ਪੰਜਾਬ ਨੂੰ ਮੈਂ ਪਹਿਲਾਂ ਗੱਲ ਤੁਸੀਂ ਮੇਰੀ ਕਰਤੀ ਸੀ ਵਿਚਾਲੇ, ਜਿਵੇਂ ਅਬਦਾਲੀ ਲੁੱਟ ਕੇ ਗਿਆ ਸੀ ਨਾ ਪੰਜਾਬ ਨੂੰ, ਕੇਜਰੀਵਾਲ ਸਾਹਿਬ ਵੀ ਅਬਦਾਲੀ ਤੋਂ ਘੱਟ ਨਹੀਂ ਹੈਗੇ।
ਕੇਜਰੀਵਾਲ ਸਾਹਿਬ ਉਹ ਬੰਦਾ ਦੇਖੋ ਪੰਜਾਬ ਨੂੰ ਗਰੰਟੀ ਦੇਈ ਜਾਂਦਾ ਜਿਹਦੀ ਆਪਣੀ ਕੋਈ ਗਰੰਟੀ ਨਹੀਂ ਉਹਦੇ ਐਮਐਲਏ ਦੀ ਕੋਈ ਗਰੰਟੀ ਨਹੀਂ ਚਲੋ ਇਹ ਤਾਂ ਪੋਲੀਟੀਕਲ ਸਕੋਰ ਹੈ ਸਾਡੇ ਮਰਜ਼ੀ ਕਰੀ ਚਲੋ ਇਹ ਪੋਲੀਟੀਕਲ ਸਕੋਰ ਹੈ ਚਿੰਦਰ ਸਾਹਿਬ ਜਿਹਦੇ ਸਾਹਿਬ ਨਹੀਂ ਆਪਾਂ ਮੁੱਦੇ ਤੋਂ ਭੜਦੇ ਪਏ ਪੋਲੀਟੀਕਲ ਸਕੋਰ ਹੈ ਸਾਡੇ ਮਰਜ਼ੀ ਕਰ ਲਓ ਫਿਰ ਤੁਸੀਂ ਕਾਲੇ ਅੰਗਰੇਜ਼ ਵਾਲਾ ਮੁੱਦਾ ਲਿਆਓਗੇ ਫਿਰ ਤੁਸੀਂ ਹੋਰ ਲਿਆਓਗੇ ਇਹੋ ਜਿਹੀ ਪੋਲਿਟਿਕਸ ਨਹੀਂ ਨਹੀਂ ਚਾਹੀਦੀ ਨਾ ਸਰ ਇਹੋ ਜਿਹੀ ਪੋਲਿਟਿਕਸ ਵੀ ਜਿਹੜੀ ਜਿਹੜੀ ਪਾਰਟੀ ਟਿਕਟਾਂ ਲਈ ਚੱਲਦੀ ਹੋਵੇ ਉਹ ਪੰਜਾਬ ਦਾ ਕੀ ਭਲਾ ਕਰਨਗੇ ਚਲੋ ਇੱਕ ਮਿੰਟ ਡਾਕਟਰ ਰਜੀਵ ਖੋਸਲਾ ਡਾਕਟਰ ਰਜੀਵ ਖੋਸਲਾ ਸਰ ਇਹਨਾਂ ਕੋਲੇ ਕੋਈ ਬਲੂ ਪ੍ਰਿੰਟ ਹੈਗਾ ਕੋਈ ਰੋਡ ਮੈਪ ਹੈਗਾ ਡਾਕਟਰ ਰਜੀਵ ਖੋਸਲਾ ਤਿੰਨੇ ਪਾਰਟੀਆਂ ਕੋ ਕੋਈ ਬਲੂ ਪ੍ਰਿੰਟ ਨਹੀਂ ਹੈ ਪੰਜਾਬ ਦੇ ਜਿਹੜੇ ਕਰਜ਼ੇ ਐਡੇ ਹੋਏ ਆ ਉਹਨਾਂ ਕਰਜ਼ਿਆਂ ਤੋਂ ਅਸੀਂ ਬਾਹਰ ਕਿੱਦਾਂ ਆਉਣਾ ਇੱਕ ਵੀ ਪਾਰਟੀ ਦੇ ਕਿਸੇ ਵੀ ਨੁਮਾਇੰਦੇ ਨੇ ਨਾ ਤਾਂ ਇੱਥੇ ਗੱਲ ਕੀਤੀ ਹੈ ਨਾ ਹੀ ਕਿਸੇ ਚੋਣ ਰੈਲੀ ਦੇ ਵਿੱਚ ਇਹਨਾਂ ਨੇ ਗੱਲ ਕੀਤੀ ਹੈ ਵੀ ਅਸੀਂ ਪੰਜਾਬ ਦੇ ਲਈ ਕਿਹੜਾ ਮਾਡਲ ਲੈ ਕੇ ਆ ਰਹੇ ਹਾਂ ਪੰਜਾਬ ਦੇ ਵਿੱਚ ਸਿਰਫ ਇਸ ਵੇਲੇ ਸਮੱਸਿਆ ਜਿਹੜੀ ਹੈ ਇਹ ਨਹੀਂ ਹੈ ਕਿ ਕਰਜ਼ਿਆਂ ਦੀ ਹੈ ਅਨਇੰਪਲੋਇਮੈਂਟ ਦੀ ਪ੍ਰੋਬਲਮ ਹੈ ਬੱਚਾ ਬਾਹਰ ਜਾ ਰਿਹਾ ਸਾਡਾ ਕਿਸੇ ਨੇ ਗੱਲ ਨਹੀਂ ਕੀਤੀ ਵੀ ਸਾਡੇ ਬੱਚੇ ਜਿਹੜੇ ਨੇ ਕੈਨੇਡਾ ਅਮਰੀਕਾ ਜਾਂ ਆਸਟ੍ਰੇਲੀਆ ਵੱਲ ਨੂੰ ਰੁੱਖ ਕਰੀ ਬੈਠੇ ਨੇ ਉਸ ਤੋਂ ਬਾਅਦ ਇੰਡਸਟਰੀਅਲ ਪਾਲਿਸੀ ਜਿਹੜੀ ਹੈ ਪੰਜਾਬ ਦੇ ਵਿੱਚ ਕੋਈ ਨਹੀਂ ਹੈਗੀ ਕਿਸੇ ਤਰੀਕੇ ਦੀ ਇੰਡਸਟਰੀਅਲ ਪਾਲਿਸੀ ਦੇ ਬਾਰੇ ਕਿਸੇ ਨੇ ਗੱਲ ਨਹੀਂ ਕੀਤੀ ਕਾਂਗਰਸ ਨੇ ਸਿਰਫ ਇਹ ਕਹਿਤਾ ਸੀ ਬਿਜਲੀ ਰਿਆਇਤੀ ਦਰਾਂ ਤੇ ਦੇਵਾਂਗੇ ਉਹ ਬਿਜਲੀ ਦਾ ਐਕਸਚੇਂਜ ਦੇ ਉੱਤੇ ਫਿਰ 13,000 ਕਰੋੜ ਦਾ ਬੋਝ ਪੈਣਾ ਉਹ ਰਹਿ ਗਿਆ ਸੀ ਪਹਿਲੇ ਵਿਭਾਗ ਦੇ ਵਿੱਚ ਮੈਂ ਉਹ ਦੱਸ ਦਿੰਦਾ ਤੀਸਰੀ ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਵੀ ਪੰਜਾਬ ਜਿਹੜੀ ਹੈ ਏਜਿੰਗ ਪਾਪੂਲੇਸ਼ਨ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਇਸ ਵੇਲੇ ਪਾਪੂਲੇਸ਼ਨ ਹੈ ਉਹ ਲਗਾਤਾਰ ਬਜ਼ੁਰਗ ਹੁੰਦੀ ਜਾ ਰਹੀ ਹੈ ਜਿਹੜੀ ਸਾਡੀ ਏਜਿੰਗ ਪਾਪੂਲੇਸ਼ਨ ਔਰ ਇਹੀ ਟਾਈਮ ਹੈ ਵੀ ਜਿਹੜੇ ਬੱਚੇ ਆ ਇਹਨਾਂ ਨੂੰ ਅਸੀਂ ਨੌਕਰੀਆਂ ਦੇਈਏ ਤਾਂ ਕਿ ਜਿਹੜੀ ਏਜ ਵਾਲੀ ਪਾਪੂਲੇਸ਼ਨ ਹੋ ਰਹੀ ਹੈ ਜਿਹੜੇ ਬਜ਼ੁਰਗ ਹੋ ਰਹੇ ਆ ਉਹਨਾਂ ਨੂੰ ਆਉਣ ਵਾਲੇ ਟਾਈਮ 'ਚ ਉਹ ਉਹਨਾਂ ਦਾ ਜਿਹੜਾ ਬੋਝ ਆ ਉਹ ਚੱਕ ਸਕਣ ਚਲੋ ਹਾਂ ਹਾਂ ਮਿਸਟਰ ਪਰਵੀਰ ਬੋਲੋ ਮੈਂ ਬੇਨਤੀ ਕਰਨੀ ਚਾਹੁੰਦਾ ਮੈਂ 2 ਜਵਾਬ ਦੇਣੇ ਆ ਪਹਿਲਾ ਖੜਿਆਲ ਸਾਹਿਬ ਦਾ ਬੜੇ ਸੌਖੇ ਸ਼ਬਦਾਂ ਦੇ ਵਿੱਚ ਆਪਣੇ ਆਪ ਨੂੰ ਇਹਨਾਂ ਨੇ ਬਰੀ ਕਰ ਲਿਆ ਕਿ ਜੀ ਕਰਜ਼ਾ ਮਾਫੀ ਹੋ ਚੁੱਕੀ ਹੈ ਜਿਹੜੇ ਅੱਜ ਵੀ ਕਿਸਾਨ ਅਖਬਾਰ 'ਚ ਰੋਜ਼ 2-3 ਜਣਿਆਂ ਦੀ ਖਬਰ ਪੜ੍ਹਦੇ ਆ ਵੀ ਕਿਸੇ ਨੇ ਸਲਫਾਸ ਨਿਕਲਦੀ ਕਿਸੇ ਨੇ ਦਵਾਈ ਪੀਂਦੀ ਤੇ ਕਿਸੇ ਨੇ ਫਾਂਸੀ ਲਾ ਲਈ ਉਹ ਪੰਜਾਬ ਦੇ ਕਿਹੜੇ ਕਿਸਾਨ ਨੇ ਕੋਈ ਉਹਨਾਂ ਦੇ ਪਰਸਨਲ ਮੁੱਦੇ ਨੇ ਕੀ ਉਹਨਾਂ ਨੂੰ ਡਿਪਰੈਸ਼ਨ ਹੈ ਤੁਹਾਡੀ ਸਰਕਾਰ ਤੇ 10 ਸਾਲ ਅਕਾਲੀ ਜਿਹੜੀ ਆਪਣੇ ਆਪ ਨੂੰ ਕਿਸਾਨਾਂ ਦਾ ਮਸੀਹਾ ਕਹਿੰਦੀ ਸੀ ਉਹਨਾਂ ਨੇ ਦਰੜ ਕੇ ਰੱਖਿਆ ਕਿਸਾਨੀ ਨੂੰ ਠੀਕ ਹੈ ਹੁਣ ਤੁਸੀਂ ਆਪਾਂ ਬੜੇ ਸੌਖੇ ਸ਼ਬਦਾਂ 'ਚ ਆਪਣੇ ਆਪ ਨੂੰ ਬਰੀ ਕਰ ਲਿਆ ਇੱਕ ਗੱਲ 4.5 ਸਾਲ 4 ਸਾਲ 8 ਮਹੀਨੇ ਸਿਸਟਮ ਜਿਸ ਤਰ੍ਹਾਂ ਚੱਲੂਗਾ ਜਿੱਥੇ ਜਿਹੜੀ ਚੀਜ਼ ਚੱਲਦੀ ਹੈ ਦੇਖੋ ਜਿਹੜਾ ਰਿਸੋਰਸ ਪੰਜਾਬ ਦਾ ਹੈ ਉੱਤੇ ਪੰਜਾਬ ਦਾ ਪਹਿਲਾ ਹੱਕ ਹੈ ਉਸ ਤੋਂ ਬਾਅਦ ਦਿੱਲੀ ਸਰਕਾਰ ਲਿਖ ਕੇ ਦੇਊਗੀ ਸਰ ਦਿੱਲੀ ਸਰਕਾਰ ਕੋਰਟ ਵਿੱਚ ਲਿਖ ਕੇ ਦੇਊਗੀ ਇਹ ਜੋ ਤੁਸੀਂ ਬੋਲ ਰਹੇ ਹੋ ਹਲੋ ਦਿੱਲੀ ਸਰਕਾਰ ਕੋਰਟ ਵਿੱਚ ਲਿਖ ਕੇ ਦੇਊਗੀ ਪਰਮਵੀਰ ਇਹ ਗੱਲ ਜੋ ਤੁਸੀਂ ਕਹਿ ਰਹੇ ਹੋ ਹਲੋ ਚਲੋ ਮੇਰੀ ਆਵਾਜ਼ ਨਹੀਂ ਪਹੁੰਚਦੀ ਪਈ ਹੋਣੀ ਸਰ ਮੈਂ ਬ੍ਰੇਕ ਲੈ ਲੈਣਾ ਕੋਈ ਨਹੀਂ ਬ੍ਰੇਕ ਤੋਂ ਵਾਪਸ ਆ ਜਾਣਾ ਕਿਉਂਕਿ ਪਾਣੀ ਦਾ ਮਸਲਾ ਬਹੁਤ ਵੱਡਾ ਹੈਗਾ ਪੰਜਾਬ ਦੇ ਵਿੱਚ ਪਾਣੀ ਹੈ ਜਿਹੜੇ ਉਹ ਸੋਰਸ ਆਰਥਿਕਤਾ ਦਾ ਹੈਗੇ ਆ ਅਸੀਂ ਇਸ ਨੂੰ ਨਹੀਂ ਸਮਝਦੇ ਪਏ ਕਿ ਅਤੇ ਉਹ ਆਰਥਿਕਤਾ ਸਾਡੀ ਕਿਸਾਨੀ ਨਾਲ ਜਵਾਨੀ ਨਾਲ ਸਾਰਿਆਂ ਨਾਲ ਜੁੜੀ ਹੋਈ ਹੈ ਵਾਪਸ ਆ ਰਿਹਾ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ ਲੋਕਾਂ ਨੂੰ ਮੂਰਖ ਕੌਣ ਬਣਾ ਰਿਹਾ ਬੜਾ ਸਵਾਲ ਅਸੀਂ ਇਹ ਪੁੱਛ ਰਹੇ ਮਾਲੀ ਸੰਕਟ 'ਚ ਘਿਰੇ ਪੰਜਾਬ ਨੂੰ ਮੁਫਤ ਖੁਰੇ ਵਾਲੀ ਸਿਆਸਤ ਕਿੱਧਰ ਲੈ ਕੇ ਜਾਵੇਗੀ ਪਰਮਵੀਰ ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ ਰਜੀਵ ਖੋਸਲਾ ਬੁਨਿਆਦੀ ਹੱਕ ਹੁੰਦਾ ਸਾਨੂੰ ਪੋਲਿਊਸ਼ਨ ਫਰੀ ਜਿਹੜਾ ਮਾਹੌਲ ਮਿਲੇ ਸਾਨੂੰ ਹਰਿਆ ਭਰਿਆ ਜੀਵਨ ਮਿਲੇ ਡਾਕਟਰ ਰਜੀਵ ਖੋਸਲਾ ਝੁਗਿਰਦੇ ਦੀ ਗੱਲ ਹੋਵੇ ਝੁਗਿਰਦੇ ਨਾਲ ਸਾਡੀ ਆਰਥਿਕਤਾ ਜੁੜੀ ਹੋਈ ਹੈ ਪਾਣੀ ਨਾਲ ਸਾਡੀ ਆਰਥਿਕਤਾ ਜੁੜੀ ਹੋਈ ਹੈ ਹਵਾ ਨਾਲ ਜੁੜੀ ਹੋਈ ਹੈ ਜ਼ਮੀਨ ਨਾਲ ਜੁੜੀ ਹੋਈ ਹੈ ਡਾਕਟਰ ਰਜੀਵ ਖੋਸਲਾ ਉਹਦਾ ਮੁੱਦਾ ਕਿਸੇ ਕੋਲ ਨਹੀਂ ਹੈਗਾ ਕੋਈ ਝੁਗਿਰਦੇ ਦੀ ਗੱਲ ਨਹੀਂ ਕਰਦਾ ਪਿਆ ਅਸੀਂ ਝੁਗਿਰਦਾ ਕਿਵੇਂ ਬਚਾਵਾਂਗੇ ਜਦਕਿ ਇੰਟਰਨੈਸ਼ਨਲ ਇਸ਼ੂ ਹੈ ਇਸ ਵਕਤ ਡਾਕਟਰ ਰਜੀਵ ਖੋਸਲਾ ਕੋਈ ਗੱਲ ਨਹੀਂ ਕਰਦਾ ਪਿਆ ਕੋਈ ਉਸ ਬਾਰੇ ਭਰੋਸਾ ਨਹੀਂ ਦਿੰਦਾ ਪਿਆ 1,000 ਰੁਪਏ ਲੈ ਲਓ 2,000 ਰੁਪਏ ਲੈ ਲਓ ਇਹ ਕਰੀ ਜਾਂਦੇ ਸਰ ਡਾਕਟਰ ਰਜੀਵ ਖੋਸਲਾ ਪਹਿਲਾਂ ਹੀ ਤੁਹਾਨੂੰ ਇਹ ਗੱਲ ਕਹੀ ਹੈ ਜੀ ਵੀ ਕਿਸੇ ਦੇ ਕੋਲ ਇਸ ਵੇਲੇ ਪੰਜਾਬ ਨੂੰ ਬਚਾਉਣ ਵਾਸਤੇ ਕੋਈ ਵੀ ਮਾਡਲ ਨਹੀਂ ਹੈ ਤਿੰਨੇ ਸਰਕਾਰਾਂ ਤਿੰਨੇ ਜਿਹੜੇ ਨੁਮਾਇੰਦੇ ਨੇ ਉਹਨਾਂ ਨੇ ਆਪਣੀਆਂ ਗੱਲਾਂ ਇਹ ਕੀਤੀਆਂ ਵੀ ਅਸੀਂ ਖਰਚਾ ਕਿਹੜੇ ਪਾਸੇ ਕਰਾਂਗੇ ਜਿਹੜਾ ਨਿਵੇਸ਼ ਹੋਣਾ ਕਿਉਂਕਿ ਕੋਈ ਵੀ ਆਪਾਂ ਕੰਮ ਕਰਨ ਚੱਲਦੇ ਹਾਂ ਤਾਂ ਉਹਦੇ ਵਾਸਤੇ ਨਿਵੇਸ਼ ਦੀ ਲੋੜ ਹੈ
तो मैं थोड़े ध्यान दे विच लैके आना चाहुंदा वी जिहड़ा पिछला बजट आया सी, मैं बहुता ज्यादा लंबी चौड़ी उहदे डेटियां दे विच नहीं जाऊंगा, जिहड़ा पिछला बजट आया उहदे विच सरकार ने 1,68,000 करोड़ रुपया रखिया वी खर्चा। ਤੁਹਾਨੂੰ ਪਤਾ ਵੀ ਉਹਦੇ ਚੋਂ ਨਿਵੇਸ਼ ਵਾਸਤੇ ਕਿੰਨਾ ਰੱਖਿਆ, 64,000 ਕਰੋੜ, ਯਾਨੀ ਆਲਮੋਸਟ 40% ਉਹਦਾ, ਜੇ ਉਹ ਤੋਂ ਵੀ ਥੱਲੇ, ਕਿਉਂਕਿ ਕਦੇ ਵੀ 40% ਕੋਈ ਵੀ ਸਰਕਾਰ ਨਹੀਂ ਲਾ ਰਹੀ, ਔਰ ਪੈਂਡੈਮਿਕ ਕਰੋਨਾ ਦੇ ਕਾਰਨ ਤਾਂ ਬਿਲਕੁਲ ਹੀ ਨਹੀਂ ਲਾ ਸਕ ਰਹੇ। ਤਾਂ ਸਾਡੇ ਕੋਲ ਸਿਰਫ ਕੁੱਲ ਮਿਲਾ ਕੇ ਜੋ ਸਾਡੇ ਕੋਲ ਨਿਵੇਸ਼ ਦੇ ਲਈ ਪੈਸਾ ਰਹਿ ਜਾਂਦਾ ਉਹ 30 ਤੋਂ 40 ਹਜ਼ਾਰ ਕਰੋੜ ਰੁਪਈਆ। ਉਹਨੇ ਕਿ ਦੇ ਨਾਲ ਜੇ ਤੁਸੀਂ ਕਹਿੰਦੇ ਹੋ ਵੀ ਸਾਰੇ ਘਰ ਪੂਰੇ ਹੋ ਜਾਣਗੇ, ਨਹੀਂ ਹੋਣੇ, ਇਹ ਤਾਂ ਸਾਨੂੰ ਖਰਚੇ ਘਟਾਉਣੇ ਪੈਣਗੇ, ਸਿਰਫ ਲੋਕਾਂ ਤਾਂ ਨਹੀਂ ਸਰਕਾਰਾਂ ਨੂੰ ਆਪਣੇ ਉੱਤੇ ਵੀ ਖਰਚੇ ਘਟਾਉਣੇ ਪੈਣਗੇ, ਜਿਹਦੇ ਵਾਸਤੇ ਕੋਈ ਗੱਲ ਨਹੀਂ ਕੀਤੀ, ਕੋਈ ਗੱਲ ਨਹੀਂ ਕਰ ਰਹੇ, ਆਪਣੇ ਖਰਚੇ ਘਟਾਉਣ ਨੂੰ ਕਿਸੇ ਸਰਕਾਰ ਨੇ ਨਹੀਂ ਕਿਹਾ। ਚਲੋ ਚੰਜਰ ਸਾਹਿਬ, ਲੋਕ ਤਾਂ ਬੜੇ ਖੁਸ਼ ਹੋਣਗੇ ਜੇ ਤੁਸੀਂ ਐਲਾਨ ਕਰਦੇ ਹੋ, ਮੈਂ ਲੋਕ ਤਾਂ ਮੈਨੂੰ ਇਸ ਵਕਤ ਆਪਦਾ ਵਿਰੋਧੀ ਮੰਨਦੇ ਪਏ ਹੋਣਗੇ। ਚੰਜਰ ਸਾਹਿਬ ਦੇਖੋ, ਲੋਕ ਵਾਅਦੇ ਤਾਂ ਸਾਰੀਆਂ ਪਾਰਟੀਆਂ ਕਰ ਰਹੀਆਂ ਨੇ, ਬੀਜੇਪੀ ਦੀ ਗੱਤੀ ਆਉਂਦੀ ਆ ਕਿ ਲੋਕਾਂ ਨੇ ਵਿਸ਼ਵਾਸ ਕਿਸ ਤੇ ਆ, ਲੋਕ ਵਿਸ਼ਵਾਸ ਕਿਹੜੀ ਪਾਰਟੀ ਤੇ ਕਰ ਰਹੇ ਕਿ ਹਾਂ ਜਿਹੜਾ ਵਾਅਦਾ ਹੋ ਰਿਹਾ ਉਹ ਵਾਅਦਾ ਪੂਰਾ ਹੋਏਗਾ। ਕੈਪਟਨ ਅਮਰਿੰਦਰ ਸਿੰਘ ਦੇ ਫੇਸ ਨੂੰ ਲੋਕਾਂ ਨੇ ਵੋਟ ਪਾਈ ਤੇ ਕੀ ਹਸ਼ਰ ਕੀ ਹੋਇਆ ਪੰਜਾਬ ਦਾ? ਅੱਜ ਪੰਜਾਬ ਦੇ ਨੌਜਵਾਨ ਸਾਰੇ, ਪੰਜਾਬ ਦੇ ਕਿਸਾਨ ਜਿਹੜੇ ਕਹਿੰਦੇ ਸਾਡਾ ਕਰਜ਼ਾ ਮਾਫ ਹੋ ਜਾਏਗਾ, ਆਪਾਂ ਕਿੰਨੀ ਵਾਰ ਹਰ ਡਿਬੇਟ ਦੇ ਵਿੱਚ ਇਸ ਇਹ ਵਿਸ਼ਾ ਵਿੱਚ ਜ਼ਰੂਰ ਆ ਜਾਂਦਾ ਹੈ, ਕਿਉਂਕਿ ਐਡਾ ਬੜਾ ਝੂਠ ਤੇ ਐਡੀ ਬੜੀ ਠੱਗੀ ਹੈ ਜਿਹੜੀ ਇਤਿਹਾਸ ਦੇ ਵਿੱਚ। ਚਲੋ ਚੰਜਰ ਸਾਹਿਬ, ਚੰਜਰ ਸਾਹਿਬ ਮੈਨੂੰ ਪਲਾਨ ਦੱਸੋ ਨਾ। ਚੰਜਰ ਸਾਹਿਬ ਮੈਨੂੰ ਪਲਾਨ ਦੱਸ ਦਿਓ। ਮਿਸਟਰ ਚੰਨੀ ਨੇ, ਮਿਸਟਰ ਸਿੱਧੂ ਨੇ ਇੱਕ ਸਵਾਲ ਖੜਾ ਕੀਤਾ ਕਿ ਬਾਰਡਰ ਖੁੱਲ੍ਹਣੇ ਚਾਹੀਦੇ ਆ ਪਾਕਿਸਤਾਨ ਦੇ ਨਾਲ, ਅਕਾਲੀ ਦਲ ਦਾ ਸਟੈਂਡ ਕੀ ਹੈ? ਅਰਚਾਰੇ ਲਈ ਹੈ ਨਾ ਉਹਨਾਂ ਨੇ ਉੱਧਰ ਤਾਂ ਨਹੀਂ ਗੇੜੇ ਮਾਰਨ ਜਾਣੇ ਪਾਕਿਸਤਾਨ ਸਰ? ਚੰਜਰ ਸਾਹਿਬ, ਬਾਰਡਰ ਖੁੱਲ੍ਹਣੇ ਚਾਹੀਦੇ ਨੇ, ਪਰ ਕਿਸੇ ਸਿਸਟਮ ਦੇ ਨਾਲ ਹੀ ਬਾਰਡਰ ਖੁੱਲੇਗਾ ਨਾ। ਹੁਣ ਆਪਾਂ ਨੇ ਉੱਧਰ ਬੰਬ ਥੋੜਾ ਲਿਆਉਣਾ ਜਾ ਕੇ ਪਾਕਿਸਤਾਨ ਦੇ ਵਿੱਚੋਂ, ਵੀ ਆਪਾਂ ਜਾ ਕੇ ਤੋਂ ਟਰਾਲੀਆਂ ਬੰਬਾਂ ਨੇ ਭਰ ਲਈਏ, ਪਾਕਿਸਤਾਨ ਦੇ ਹਾਲਾਤ ਕਿਹੜੇ ਹੋਏ ਨੇ? ਚੰਜਰ ਸਾਹਿਬ ਕਰਨਾ ਚਾਹੀਦਾ, ਬਾਰਡਰ ਖੁੱਲ੍ਹਣਾ ਚਾਹੀਦਾ, ਪਰ ਹਾਲਾਤ ਉਹਦੇ ਅਨੁਕੂਲ ਤਾਂ ਹੋਣੇ ਚਾਹੀਦੇ ਨੇ ਨਾ। ਚਲੋ, ਪਰਮਵੀਰ ਸਿੰਘ, ਬਾਰਡਰ ਖੁੱਲ੍ਹਣੇ ਚਾਹੀਦੇ ਆ ਪਾਕਿਸਤਾਨ ਦੇ ਨਾਲ? ਪਰਮਵੀਰ, ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚਦੀ ਪਈ ਹੈ? ਪਰਮਵੀਰ ਆਵਾਜ਼ ਪਹੁੰਚ ਰਹੀ ਹੈ ਮੇਰੀ ਤਾਂ, ਮੈਨੂੰ ਦੱਸੋ, ਪੰਜਾਬ ਦੇ ਬਾਰਡਰ ਖੁੱਲ੍ਹਣੇ ਚਾਹੀਦੇ ਪਾਕਿਸਤਾਨ ਦੇ ਨਾਲ, ਅਰਚਾਰਾ ਪੰਜਾਬ ਦਾ ਠੀਕ ਹੋਵੇ, ਫਿਰ ਤੁਸੀਂ ਵੀ ਜਿਹੜੀਆਂ ਸਕੀਮਾਂ ਲੈ ਕੇ ਆਉਂ, 1,000 ਰੁਪਇਆ, 2,000 ਰੁਪਇਆ ਜਾਂ ਬਿਜਲੀ ਮੁਫ਼ਤ ਯੋਜਨਾਵਾਂ ਤੁਹਾਡੀਆਂ ਸਿਰੇ ਚੜ੍ਹ ਸਕਣ। ਪਰਮਵੀਰ, ਮੇਰੀ ਆਵਾਜ਼ ਆ ਰਹੀ ਤੁਹਾਡੇ ਤੱਕ? ਜੀ ਸਰ, ਮੈਂ ਇਹ ਸਵਾਲ ਕਰ ਰਿਹਾ, ਪਾਕਿਸਤਾਨ ਨਾਲ ਬਾਰਡਰ ਖੁੱਲ੍ਹਣੇ ਚਾਹੀਦੇ ਪੰਜਾਬ ਦੇ ਜਾਂ ਨਹੀਂ? ਆਮ ਆਦਮੀ ਪਾਰਟੀ ਦਾ ਸਟੈਂਡ ਕੀ ਹੈ? ਸਰ ਡੈਫੀਨੇਟਲੀ ਦੇਖੋ, ਅਸੀਂ ਬਾਰਡਰ ਸਟੇਟ ਹੈ, ਜੇ ਅਸੀਂ ਉਸ ਚੀਜ਼ ਦੀ ਮਾਰ ਚੱਲਦੇ ਹਾਂ ਤਾਂ ਉਹ ਚੋਂ ਜਿਹੜਾ ਸਾਨੂੰ ਫਾਇਦਾ ਹੋ ਸਕਦਾ ਪੰਜਾਬ ਦੇ ਲਈ ਉਹ ਵੀ ਹੋਣਾ ਚਾਹੀਦਾ ਹੈ। ਪੰਜਾਬ ਕਰਜ਼ੇ ਦੇ ਵਿੱਚ ਹੈ, ਅਸੀਂ ਕਰਜ਼ੇ ਦੀ ਗੱਲ ਤਾਂ ਜ਼ਰੂਰ ਕਰਦੇ ਹਾਂ, ਉਹਦੇ ਸੋਲਿਊਸ਼ਨਸ ਵੀ ਸਾਨੂੰ ਲੱਭਣੇ ਪੈਣਗੇ ਨਾ। ਜੇ ਕਿਸੇ ਵੀ ਤਰੀਕੇ ਨਾਲ ਬਿਜ਼ਨਸ ਖੋਲ ਕੇ, ਲਾਂਘਾ ਖੋਲ ਕੇ, ਜਿਹੜਾ ਕੋਰੀਡੋਰ ਖੋਲ ਕੇ ਪੰਜਾਬ ਨੂੰ ਫਾਇਦਾ ਹੁੰਦਾ ਤਾਂ ਉਹਦਾ ਕਿਉਂ ਫਾਇਦਾ ਨਹੀਂ ਲਵਾਂਗੇ? ਇੰਟਰਨੈਸ਼ਨਲ ਬਾਰਡਰ ਹੈ, ਉਹਦੀ ਮਾਰ ਅਸੀਂ ਚੱਲਦੇ ਹਾਂ। ਸਾਡਾ ਕਿੰਨਾ ਖੇਤਰ, 50% ਦਾ ਖੇਤਰ ਫਿਰ ਵੀ ਐਸ ਦੇ ਅਧਿਕਾਰ ਚ ਯੂਨੀਅਨ ਗਵਰਨਮੈਂਟ ਲੈ ਗਈ, ਤਾਂ ਜਿਹੜਾ ਪੰਜਾਬ ਦਾ, ਮੈਂ ਤਾਂ ਕਹਿੰਦਾ ਹੱਕ ਬਣਦਾ ਪੰਜਾਬ ਦਾ ਜੇ ਸਾਨੂੰ ਇੰਟਰਨੈਸ਼ਨਲ ਬਾਰਡਰ ਦਿੱਤਾ ਹੈ। ਪਰਮਵੀਰ ਤੁਸੀਂ ਕਿਹੜੇ ਪਲੇਟਫਾਰਮ ਤੇ ਇਹ ਮੁੱਦਾ ਚੁੱਕਿਆ ਸਰ? ਹਾਂਜੀ ਸਰ, ਕਿਹੜੇ ਪਲੇਟਫਾਰਮ ਤੇ ਇਹ ਮੁੱਦਾ ਚੁੱਕਿਆ ਸਰ? ਸਰ ਮੈਂ ਮਲਟੀਪਲ ਡਿਬੇਟ ਤੇ ਗੱਲ ਬੋਲੀ ਹੈ ਤੇ ਸਰ ਪਾਰਟੀ ਵੱਲੋਂ ਸਰ ਇੱਕ ਮਿੰਟ ਬੋਲਿਆ। ਪਰਮਵੀਰ ਜੀ ਇੱਕ ਮਿੰਟ ਸਵਾਲ ਤਾਂ ਸੁਣ ਲਿਆ ਕਰੋ ਨਾ। ਪਰਮਵੀਰ ਜੀ, ਪਾਰਟੀ ਵੱਲੋਂ ਕਿਤੇ ਕੇਂਦਰ ਸਰਕਾਰ ਕੋਲੇ ਕੋਈ ਤੁਸੀਂ ਵਫਦ ਲੈ ਕੇ ਗਏ ਹੋ, ਕੋਈ ਲੈਟਰ ਭੇਜੀ ਹੋਵੇ ਜਿਹਦਾ ਜਵਾਬ ਨਾ ਆਇਆ ਹੋਵੇ, ਕਿਰਪਾ ਕਰਕੇ ਦੱਸ ਸਕਦੇ ਹੋ? ਪਰਮਵੀਰ ਸਰ, ਭਗਵੰਤ ਮਾਨ ਜੀ ਨੇ, ਇੱਕ ਮੇਰੀ ਬੇਨਤੀ ਆ, ਦੀਸ ਆਰ ਔਨ ਰਿਕਾਰਡ ਥਿੰਗਸ, ਭਗਵੰਤ ਮਾਨ ਜੀ ਨੇ ਬਾਰ ਬਾਰ ਸੰਸਦ ਦੇ ਬੈਂਚ ਤੇ ਕਿਹਾ ਕਿ ਇਹ ਸਾਡੀ ਬਾਰਡਰ ਸਟੇਟ ਆ ਤਾਂ ਸਾਡਾ ਬਿਜ਼ਨਸ ਜਿਹੜਾ ਖੋਲ ਕੇ ਦਿਓ। ਇਸ ਤਰ੍ਹਾਂ ਇਟ ਇਜ਼ ਨਾਟ ਕੇਂਦਰ ਸਰਕਾਰ, ਹੋਮ ਮਿਨਿਸਟਰ ਦੇ, ਕੇਂਦਰ ਦੇ ਇੰਡਸਟਰੀਅਲ ਮਿਨਿਸਟਰ ਦੇ ਬੈਠੇ ਉਹਨਾਂ ਨੇ ਬੋਲਿਆ। ਚਲੋ, ਜੇ ਸਰ ਪਾਰਟੀ ਵਫਦ ਲੈ ਕੇ ਜਾਣਾ ਪਿਆ, ਤੁਸੀਂ ਨਾਲ ਜਾਓਗੇ ਕਾਂਗਰਸ ਗਵਰਨਮੈਂਟ ਦੇ? ਸਰ ਅਸੀਂ ਮੂਹਰੇ ਹੋ ਕੇ ਲੱਗਾਂਗੇ ਜੀ। ਚਲੋ, ਅਰਸ਼ਵੀ ਖੜਿਆਲ, ਇਹਨਾਂ ਨੇ ਕਿਹਾ ਮੂਹਰੇ ਹੋ ਕੇ ਲੱਗਾਂਗੇ, ਤੁਸੀਂ ਇੱਕ ਪਲਾਨ ਇਹੋ ਜਿਹਾ ਤਿਆਰ ਕਰੋ। ਇਹ ਫ੍ਰੀ ਬੇਸ ਵਾਲੀ ਪੋਲਿਟਿਕਸ ਆ ਜਿਹੜੀ ਉਹ ਚੱਲਦੀ ਰਹੀ ਆ ਆਪਦੇ ਪਾਸੇ, ਇਹਨਾਂ ਨੇ ਤੁਹਾਡੇ ਐਲਾਨ ਤਾਂ ਪਿੱਛੇ ਹੋਣੇ ਨਹੀਂ, ਇਹ ਤਾਂ ਸਾਰੇ ਕਰੋਗੇ ਤੁਸੀਂ, ਪਰ ਪੰਜਾਬ ਦੇ ਮਾਲੀ ਸੰਕਟ ਨੂੰ ਦੂਰ ਕਰਨ ਲਈ ਇਹੋ ਜਿਹੇ ਉਦੋਂ ਤਾਂ ਕੀਤੇ ਜਾ ਸਕਦੇ? ਇੱਕ ਸਰ ਪਾਰਟੀ ਵਫਦ ਲੈ ਕੇ ਜਾਓ, ਉੱਥੇ ਗੱਲ ਕਰੋ ਕੇਂਦਰ ਸਰਕਾਰ ਨਾਲ। ਅਰਸ਼ਵੀ ਖੜਿਆਲ, ਦੇਖੋ ਡੈਫੀਨੇਟਲੀ, ਮੋਸਟ ਡੈਫੀਨੇਟਲੀ ਜੋ ਬੰਦਾ ਇਹ ਚੁਪਰਾਲਾ ਹੋਊਗਾ ਅਸੀਂ ਕਰਾਂਗੇ, ਲੇਕਿਨ ਮੈਂ ਕੇਜਰੀਵਾਲ ਸਾਹਿਬ ਦੀ ਗੱਲ ਦੱਸਣਾ ਚਾਹੁੰਦਾ। ਉਹਨਾਂ ਦਾ ਉਹੀ ਹਾਲ ਹੈ ਕਿ ਵੈਨ ਇਨ ਰੋਮ ਡੂ ਵਟ ਰੋਮਨਸ ਡੂ। ਇਹ ਦੇਖੋ ਸੋਫਟ ਹਿੰਦੁਤਵਾ, ਜਿਹਨਾਂ ਨੂੰ ਲੱਗਦਾ ਕਿ ਵੋਟ ਬੈਂਕ ਦਵਾਊਗਾ ਉੱਧਰ ਮੂਵ ਕਰਦੇ, ਜਿਹਨਾਂ ਨੂੰ ਲੱਗਦਾ ਫ੍ਰੀ ਬੀਜ਼ ਆਫਰ ਕਰਨਾ ਸਾਨੂੰ ਵੋਟ ਦਵਾਓ ਉਹ ਆਫਰ ਕਰਦੇ। ਗੋਆ ਦੇ ਵਿੱਚ ਵੀ
ਨੇ ਐਗਜ਼ੈਕਟਲੀ ਸੇਮ ਐਲਾਨ ਕੀਤਾ ਕਿ ਅਸੀਂ ਤੁਹਾਨੂੰ 1000 ਰੁਪਇਆ ਪਰ ਮਹੀਨਾ ਦੇਵਾਂਗੇ ਤਾਂ ਜੇ ਆਪਦੇ ਘਰ ਦੇ ਵਿੱਚ ਇਹ ਚੀਜ਼ ਕਰ ਨਹੀਂ ਸਕੇ ਦਿੱਲੀ ਦੇ ਵਿੱਚ ਚਾਹ ਕੇ ਵੀ ਨਹੀਂ ਕਰ ਸਕੇ ਮੈਂ ਤੁਹਾਨੂੰ ਇੱਕ ਹੋਰ ਇੱਥੇ ਐਨਾਲੋਜੀ ਦੱਸ ਦਿੰਦਾ ਇਹਨਾਂ ਨੇ ਪੰਜਾਬ ਤੇ ਇਲਜ਼ਾਮ ਲਾਏ ਬਹੁਤ ਵੱਡੇ ਕਿ ਪੰਜਾਬ ਦੇ ਕਿਸਾਨ ਪਰਾਲੀ ਸਾੜਦੇ ਤੂੰ ਆ ਦਿੱਲੀ ਨੂੰ ਅਫੈਕਟ ਕਰਦਾ ਸਾਨੂੰ ਗੈਸ ਚੈਂਬਰ ਚ ਤਬਦੀਲ ਕਰਤਾ ਦੂਜਾ ਇਹਨਾਂ ਨੇ ਕਿਸਾਨਾਂ ਦੀ ਪਿੱਠ ਚ ਵੀ ਛੁਰਾ ਭੋਗ ਗਿਆ ਕਿਉਂਕਿ ਇਹਨਾਂ ਨੇ ਬੈਕ ਇਨ ਦਾ ਡੇ 23 ਨਵੰਬਰ ਨੂੰ ਵਾਇਆ ਗਜ਼ਟ ਨੋਟੀਫਿਕੇਸ਼ਨ ਕ੍ਰਿਸ਼ੀ ਕਾਨੂੰਨ ਪਾਸ ਕੀਤੇ ਐ ਕਰਕੇ ਪਾਰਟੀ ਦਾ ਇਹਨਾਂ ਨੇ ਡਰਾਮਾ ਰਚਦਾ ਸੀਗਾ ਆਪਦੀ ਵਿਧਾਨ ਸਭਾ ਦੀ ਅਸੈਂਬਲੀ ਦੇ ਵਿੱਚ ਇੱਥੋਂ ਪਤਾ ਲੱਗਦਾ ਕਿ ਦੋਗਲੀ ਰਾਜਨੀਤੀ ਕਰਦੀ ਆ ਤੇ ਇਹਨਾਂ ਨੇ ਨਾ ਸਾਨੂੰ ਇੱਕ ਸਵਾਲ ਪੁੱਛਿਆ ਸੀਗਾ ਵੀ ਦੱਸੋ ਕਿਸਾਨਾਂ ਬਾਰੇ ਤੁਸੀਂ ਲੋਕਾਂ ਬਾਰੇ ਕੀ ਕੀਤਾ ਤੁਸੀਂ ਸਾਨੂੰ ਫ੍ਰੀ ਫੀਸ ਤੇ ਆਪਣਾ ਰੈਪਲੀਮਾਂਡ ਕਰ ਰਹੇ ਹੋ 2.5 ਕਰੋੜ ਰੁਪਏ ਲਖਿੰਦਪੁਰ ਅਸੀਂ ਮੁਆਵਜ਼ਾ ਦਿੱਤਾ ਜਿਹੜੇ ਕਿਸਾਨ 700 ਸ਼ਹੀਦ ਹੋਇਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਉਹਨਾਂ ਦੇ ਪਰਿਵਾਰਾਂ ਨੂੰ ਅਸੀਂ ਨੌਕਰੀ ਤੇ ਗਵਰਨਮੈਂਟ ਜੋਬ ਦਿੱਤੀਆਂ ਨਾਲੇ ਜਿਹੜੇ 83 ਫੈਡਫੋਰਡ ਵਾਇਲੈਂਸ ਦੇ ਵਿੱਚ ਫਾਲਸਲੀ ਇੰਪਲੀਕੇਟ ਹੋਏ 2 ਲੱਖ ਪਰਫਾਰਮਰ ਉਹਨਾਂ ਨੂੰ ਦਿੱਤਾ ਤੇ ਹਜੇ ਕਹਿ ਰਹੇ ਕਿ ਅਸੀਂ ਪੈਸੇ ਨਹੀਂ ਦੇ ਰਹੇ ਦੂਜਾ ਪਾਣੀ ਦੇ ਬਿਜਲੀ ਦੇ ਬਿੱਲ ਬਾਫ ਅਸੀਂ ਕਰਤੇ ਲਾਲ ਡੋਰਾ ਅਸੀਂ ਕਰਤਾ ਗਰੀਬਾਂ ਦੇ ਨਾਮ ਮਕਾਨ ਉਹਨਾਂ ਦੇ ਅਸੀਂ ਕਰਤੇ 36,000 ਇੰਪਲੋਈਜ਼ ਪੱਕੇ ਕਰਤੇ ਸੋ ਲਾਸਟ ਬਟ ਨਾਟ ਦ ਲੀਸਟ ਕੇਜਰੀਵਾਲ ਸਾਹਿਬ ਨੂੰ ਇਹੀ ਅਪੀਲ ਕਰੂੰਗਾ ਵੀ ਐਤਕੀ ਜੇ ਇਲੈਕਸ਼ਨ ਲੜਨੇ ਹੈ ਤਾਂ ਇੱਥੇ ਰਹੋ ਤੁਸੀਂ ਪਹਿਲਾਂ 4.5 ਸਾਲ ਮੂੰਹ ਨਹੀਂ ਕਰਦੇ ਮਾਫੀਆ ਮੰਗ ਲੈਂਦੇ ਹੋ ਪਹਿਲਾਂ ਸਟੈਂਡ ਤੁਹਾਡਾ ਕੋਈ ਹੈ ਨਹੀਂ ਇਹਨਾਂ ਨੂੰ ਮੈਂ ਹੁਣ ਵੀ ਪੁੱਛਦਾ ਪਰਮਜੀਤ ਜੀ ਨੂੰ ਸਵਾਲ ਕੇਜਰੀਵਾਲ ਸਾਹਿਬ ਨੇ ਜਦੋਂ ਮਾਫੀ ਮੰਗੀ ਸੀ ਮਜੀਠੀਏ ਤੇ ਐਲੀਗੇਸ਼ਨ ਲਾ ਕੇ ਕੀ ਉਹ ਠੀਕ ਸੀ ਕੀ ਥੋੜਾ ਝਾੜੂ ਨਹੀਂ ਖਿੱਲਿਆ ਉਹਦੀ ਵਜ੍ਹਾ ਤੋਂ ਤੇ ਕੀ ਤੁਸੀਂ ਕਹਿੰਦੇ ਹੋ ਕਿ ਉਹ ਜਸਟੀਫਾਈਡ ਸੀਗਾ ਉਹ ਠੀਕ ਚਲੋ ਮਜੀਠੀਏ ਵਾਲੀ ਪੋਲਿਟਿਕਸ ਆਪਾਂ ਫੇਰ ਕਰ ਲਾਂਗੇ ਡਾਕਟਰ ਰਜੀਵ ਖੋਸਲਾ ਲਾਸਟ ਕਮੈਂਟ ਤੁਹਾਡਾ ਸਰ देखो जी जेड़े हालात हैं क्योंकि जे आप ये मन के चलीए भी केजरीवाल जी तो यह फ्रीबीज का काम जो शुरू होया या दिल्ली तो यह फ्लू जेड़ा है ये पंजाब तक पहुंचे है तो सानू ये चीज जेड़ी है ध्यान च रखनी पेगी कि दिल्ली एक रेवन्यू सरप्लस स्टेट है जेड़ी गल आम आदमी पार्टी के नुमाइंदे भी गल कर रहे सी और उत्थे जेड़ा इन्हां दा मॉडल है ना दिल्ली का मॉडल जेड़ा है जे आप केजरीवाल जी का दिल्ली मॉडल देखिए ਉਹਨਾਂ ਦੀ ਜਿਹੜੀ ਸਾਰੀ ਰਾਜਨੀਤੀ ਹੈ ਦਿੱਲੀ ਦੇ ਵਿੱਚ ਇਸੇ ਚੀਜ਼ ਦੇ ਉੱਤੇ ਸੀਗੀ ਵੀ ਅਸੀਂ ਫ੍ਰੀਬੀਜ਼ ਕਿੱਦਾਂ ਦੇਣੀ ਹੈ ਬਿਜਲੀ ਪਾਣੀ ਤੇ ਪੰਜਾਬ ਦੇ ਵਿੱਚ ਇਹ ਚੀਜ਼ਾਂ ਨਹੀਂ ਉੱਥੇ ਰੈਵਨਿਊ ਜਨਰੇਸ਼ਨ ਦਾ ਮਾਡਲ ਚਾਹੀਦਾ ਪੰਜਾਬ ਦੇ ਵਿੱਚ ਕਿਉਂਕਿ ਪੰਜਾਬ ਪੂਰੇ ਤਰੀਕੇ ਦੇ ਨਾਲ ਸਟੇਟ ਹੈ ਪਾਰਸ਼ੀਅਲ ਸਟੇਟ ਨਹੀਂ ਹੈ ਚਲੋ ਬਹੁਤ ਧੰਨਵਾਦ ਡਾਕਟਰ ਰਜੀਵ ਖੋਸਲਾ ਤੁਹਾਡਾ ਅਰਸ਼ਪ੍ਰੀਤ ਖੜਿਆਲ ਤੁਹਾਡਾ ਬਹੁਤ ਧੰਨਵਾਦ ਪਰਮਵੀਰ ਤੁਹਾਡਾ ਬਹੁਤ ਧੰਨਵਾਦ ਤੇ ਮਿਸਟਰ ਚਿੰਦਰ ਤੁਹਾਡਾ ਬਹੁਤ ਧੰਨਵਾਦ ਅਸੀਂ ਸਵਾਲ ਇਹ ਕੀਤਾ ਸੀ ਲੋਕਾਂ ਨੂੰ ਮੂਰਖ ਕੌਣ ਬਣਾ ਰਿਹਾ ਹੈਗਾ ਇਸ ਡਿਬੇਟ ਦੇ ਵਿੱਚ ਡਾਕਟਰ ਰਜੀਵ ਖੋਸਲਾ ਨੇ ਜਿਹੜੇ ਅੰਕੜੇ ਦੱਸੇ ਆ ਉਹਦੇ ਨਾਲ ਤੁਸੀਂ ਆਪੇ ਤੈਅ ਕਰ ਲਿਓ ਲੋਕਾਂ ਨੂੰ ਮੂਰਖ ਕੌਣ ਬਣਾ ਰਿਹਾ ਪੰਜਾਬ ਨੂੰ ਪੰਜਾਬ ਦਾ ਮਾਡਲ ਹੀ ਚਾਹੀਦਾ ਇਸ ਡਿਬੇਟ ਦੇ ਵਿੱਚ ਇਹ ਨਿਚੋੜ ਸਾਡੇ ਸਾਹਮਣੇ ਆਇਆ ਇੱਥੋਂ ਹੀ ਖਜ਼ਾਨਾ ਜਿਹੜਾ ਭਰਨਾ ਪਊਗਾ ਇੱਥੋਂ ਹੀ ਆ ਜਿਹੜਾ ਤੁਸੀਂ ਆਪਦੀਆਂ ਯੋਜਨਾਵਾਂ ਨੂੰ ਅੱਗੇ ਵਧਾਓਗੇ ਪਰ ਪੰਜਾਬੀਆਂ ਨੂੰ ਭਿਖਾਰੀ ਨਾ ਬਣਾਓ ਕਿਰਪਾ ਕਰਕੇ ਮੇਰੀ ਇਹ ਤਾਕੀਦ ਆ ਹਾਲਾਂਕਿ ਜਿਹੜੇ ਵੋਟਰ ਜਿਨ੍ਹਾਂ ਵਾਸਤੇ ਐਲਾਨ ਕਰਦੇ ਪਏ ਆ ਉਹ ਸ਼ਾਇਦ ਮੇਰੇ ਅੱਜ ਵਿਰੋਧੀ ਵੀ ਹੋ ਜਾਣ ਬਹੁਤ ਧੰਨਵਾਦ